तो जिहड़े पहले किसान आगू सन जिन्होंने गल की कि यह बिल आ रहे हैं इन्होंने गल घुट देना किसानों का तो किसानों के पल्ले नहीं रहेगा कुछ। ये इस सदी दियां दोनों बड़ियां घटनावां होणगियां। इन्ना वड्डा यह प्रभाव आने वाले समय के छड़ के जाएंगे अंदोलन जिहदा हाले तक ना तो इस सरकार ने कल्पना की है तो ना इस अंदोलन शुरू करने वाले किसानों ने। जिहड़ियां किसान जथेबंदियां वह खुद एकमुठता होने विच भी काफ़ी महीने लग गए। सब नूं वड्डा हलारा इस अंदोलन उदों मिलिया जदों पंजाब दा नौजवान गंभीर हो गया। साढ़े सियासतदान तां बड़े सियाने लोग ने, इन्हां नूं कदों सुरत आई? सब नूं हासोहीणी जिहड़ी स्थिति होई उह श्रोमणी अकाली दल दी होई। समझिया सुखबीर ने जां बीबा हरसिमरत कौर ने उदों वी नहीं सीगा। ते मैं इस गल नाल बिल्कुल सहमत हाँ कि पढ़िया इन्हां लीडरां ने भी नहीं सी एक नूं। MP ने नहीं किसी ने पढ़िया तां पढ़िया भाजी किसी विधानकार ने भी नहीं साडे। सारे हिंदुस्तान के लोगों ने देखा कि जिहड़ियां राजनीतिक धरां आ इन्हां दा जिहड़ा उद्देश आ उह सिर्फ वोटां लैणियां ते राजनीति करनी ही है। दशहरे की थां ते रावण की जगह मोदी के पुतले पंजाब जी लोग। ये भला उन्होंने की संविधानक तौर पर की हक से इस तरह रोकने का किसी को? उन्हें की किसानों को तोपा फड़िया हुई हैं? जे दिल्ली नहीं जाके किसी का संविधानक हक प्रोटेस्ट करन दा तो फिर होर कित्थे करना? शर्मा डुल्ली दाल कहिंदे भुन्ने बह के खाईदा है ना। इन्हां मुद्दियां ते की उह भाजपा नूं उदों सपोर्ट करदे सन ते हुण वी करदे ने? उस वेले श्रोमणी अकाली दल नूं कश्मीरियां दे हक विच आवाज़ उठाउणी चाहीदी। पंजाबी नैशनल TV देख रहे सारे दर्शकों का स्वागत करते हैं। आज एक विशेष प्रोग्राम लैके हाजिर होए हाँ। इस प्रोग्राम विच असीं पिछले साल का लेखा जोखा करांगे। पिछले साल पूरे का नहीं 365 दिनों का भावें लेखा जोखा ना करिए पर असी कुछ गल्लां बातां इहो जिहियां करांगे जिन्हां ने पूरे भारत नूं नहीं बल्कि विश्व नूं झंझोड़ के रख दिता। पंजाब विच इस दी दस्तक कुछ ज़्यादा सुनाई दित्ती। यह है किसान अंदोलन हुण तक का सफ़र, सरकार चुकेगी या नहीं। पंजाबी नैशनल की टीम गाहे बगाहे अते हर मौके इस अंदोलन के दौरान शामिल रही है किसानों के नाल ते पल पल की रिपोर्ट जिहड़ी है आप जी तक पहुँचाउण दा जतन किया है। जिन्ने को साडे कोल स्रोत सन, जिन्ने को साडे कोल सोमे सन, अज इसे विषय ते गलबात कर लई साडी टीम दे सीनियर मैंबरान सदा गुरनाम सिंह बिलगा ते अमृत शर्मा जी नूं असीं दावत दित्ती है कि इस पिछले 6 महीनों का जां किसान अंदोलन का समुचा लेखा जोखा आप जी नाल सांझा कर सकीए। गुरनाम सिंह बिलगा जी नूं असीं जी आखते हैं। बिलगा साहब सति श्री अकाल जी। अमृत शर्मा जी सति श्री अकाल जी। असीं जिहड़े पिछले 6 महीनों का असीं अज एक हिसाब किताब जिहा लाउण बैठे हां लेखा जोखा किसान का लेखा जोखा, तो यह है बिलगा जी कि यह किसान तो लेखा देण ही आया हुंदा धरती ते। हाँ जी, पर यह जिहड़ा सरकार ने जिहड़ा इम्तिहान लिया सरकार ने किसानां दा, इस विच किसान हुण तक किन्ना को खरे उतरे ने इस बारे भी गलबात करांगे। तुसीं पहलां यह दसो कि इस दी शुरुआत जिहड़ी सी मुढ़ किवें बजिया, तुहानूं की लगा वी कोई एक पॉइंट जां कोई जां को वक्खरे वक्खरे पॉइंट सन जिन्हां ने इकट्ठे होकर इस दा मुढ़ बंधता? जी कुलदीप भाजी, जिस तरह आपां देखदे कि पंजाबी नैशनल TV ने शुरुआती दौर तो जदों तों अंदोलन शुरू हुंदा आ अपनी दस्तक हर प्रोग्राम दे विच दित्ती, चाहे वह रेल दियां पटड़ियां तों बैठे किसानां दा दृश्य सीगा, चाहे रेलां रोकण लई पहलां जद्दोजहद करनी पई किसानां नूं, तो चाहे मुड़ के रेलां चलाउण लई जदों इदां दे हालात हो गए भी सानूं खाद की लोड़ पै गई जां जरूरी वस्तां पंजाब दे विच घट गईआं, कोला खत्म हो गया, ते उस वेले कोला खत्म होण तों बाद सरकार दे नाल फिर जद्दोजहद करनी पई भी साडियां ट्रेनां चलाईआं। बिल्कुल, पर आपां देखदे आं कि जेकर जून मई दे नेड़े तेड़े जदों ऑर्डीनेंस आ जांदे आ उस तों बाद अंदोलन दा जिहड़ा असल मुढ़ बजदा उदों जदों विधानसभा अपने लोक सभा विच ते राज सभा दे विच बिल पास हो जांदा 9वें महीने दे नेड़े तेड़े। उस तों बाद फिर जिहड़ा किसानां ने अपना जिहड़ा उन्हां नूं खदशे सीगे जिन्ना प्रैशर पहला बनाया होया सी रेलां दीआं पटड़ियां ते बैठ के टोल प्लाजिआं दे उत्ते, उन्हां नूं फिर इस गल दा अहसास हो गया भी हुण इह लड़ाई जिहड़ी आ इह साडी दिल्ली गिआं बिना इह जित नहीं होनी हैगी जी। तो हजे तक किसान बैठे आ, समय समय के नाल बड़े ये उतरा चढ़ा आए आ, उतरा चढ़ा आप सब ने देखे भी आना इस प्रोग्राम के समय के कल कल उतरा चढ़ा तो आप जरूर झात मारांगे। अमृत जी, जी सर, जदों किसानां ने आवाज़ उठाउणी शुरू की तो जिहड़े पहले किसान आगू सन जिन्हां ने गल की कि यह बिल आ रहे ने इन्होंने गल घुट देना किसानों का तो किसानों के पल्ले नहीं रहेगा कुछ, बिल्कुल जी, उन्हां दी गल नूं किन्नियां किन्नियां सीरीयसली लिया? कुलदीप जी, जे मैं बलवीर सिंह राजेवाल की गल तो पहलां दी गल करां इस किसान अंदोलन के बारे च,
ਜਿੱਦਾਂ 1947 20ਵੀਂ ਸਦੀ ਦੀ ਸਭ ਤੋਂ ਵੱਡੀ ਘਟਨਾ ਸੀ ਨਾ ਜੀ। ਅਤੇ ਜੇ ਆਪਾਂ ਇਸ ਸਦੀ ਦੀ ਜਦੋਂ ਸਦੀ ਮੁੱਕ ਜਾਏਗੀ ਜਦੋਂ ਇਹਦਾ ਲੇਖਾ ਜੋਖਾ ਹੋਵੇਗਾ ਤਾਂ ਇਹ ਇਸ ਸਦੀ ਦੀਆਂ ਦੋਨੋਂ ਵੱਡੀਆਂ ਘਟਨਾਵਾਂ ਹੋਣਗੀਆਂ, ਕਿਸਾਨ ਅੰਦੋਲਨ 2020 ਅਤੇ ਕਰੋਨਾ 2020। ਇੰਨਾ ਵੱਡਾ ਇਹ ਪ੍ਰਭਾਵ ਆਉਣ ਵਾਲੇ ਸਮੇਂ ਦੇ ਵਿੱਚ ਛੱਡ ਕੇ ਜਾਣਗੇ ਅੰਦੋਲਨ, ਜਿਹਦਾ ਹਾਲੇ ਤੱਕ ਨਾ ਤਾਂ ਇਸ ਸਰਕਾਰ ਨੇ ਕਲਪਨਾ ਕੀਤੀ ਹੈ ਅਤੇ ਨਾ ਇਸ ਅੰਦੋਲਨ ਨੂੰ ਸ਼ੁਰੂ ਕਰਨ ਵਾਲੇ ਕਿਸਾਨਾਂ ਨੇ ਜੀ। ਹੁਣ ਅਸੀਂ ਗੱਲ ਕਰੀਏ ਇਸ ਅੰਦੋਲਨ ਦਾ ਮੁੱਢ ਬੰਨਣ ਵਾਲੇ ਉਹਨਾਂ ਜਥੇਬੰਦੀਆਂ ਦੇ ਮੋਢੀਆਂ ਨੇ ਜਿਨ੍ਹਾਂ ਨੇ ਇਹ ਕਾਨੂੰਨ ਪੜ੍ਹੇ ਸੀ, ਕਿਉਂਕਿ ਉਹ ਸਰਕਾਰ ਦੀਆਂ ਕਮੇਟੀਆਂ ਦੇ ਵਿੱਚ ਜਾਂਦੇ ਸੀ ਅਤੇ ਉਹ ਦੇਖਦੇ ਸੀਗੇ ਕਿ ਇਹ ਆਰਡੀਨੈਂਸ ਕਿਵੇਂ ਦੇ ਆਉਣੇ। ਬਿਲਕੁਲ। ਜਦੋਂ ਉਹਨਾਂ ਨੇ ਇਹਦਾ ਰੌਲਾ ਪਾਉਣਾ ਸ਼ੁਰੂ ਕੀਤਾ ਤਾਂ ਉਹਦੇ ਸ਼ੁਰੂਆਤ ਦੇ ਵਿੱਚ ਜਿੱਦਾਂ ਤੁਸੀਂ ਦੱਸਿਆ ਉਹਦੇ ਵਿੱਚ ਲੋਕਾਂ ਨੇ ਉਹਨਾਂ ਦਾ ਧਿਆਨ ਜਿਹੜਾ ਸੀ ਨਹੀਂ ਖਿੱਚਿਆ, ਲੋਕਾਂ ਨੇ ਉਹਨਾਂ ਦੀ ਗੱਲ ਨੂੰ ਬਹੁਤੇ ਧਿਆਨ ਨਾਲ ਨਹੀਂ ਸੁਣਿਆ। ਗੋਲਿਆਂ ਨੇ ਗੋਲਿਆਂ ਨੇ ਜਿਵੇਂ ਕਿ ਸਾਡੀ ਆਦਤ ਆ ਕਿ ਅਸੀਂ ਪੜ੍ਹਦੇ ਵੀ ਉਦੋਂ ਆ ਜਦੋਂ ਇਗਜ਼ਾਮ ਨੇੜੇ ਆ ਜਾਂਦੇ ਆ ਜੀ, ਅਤੇ ਜਦ ਤੱਕ ਸਾਡੇ ਕੋਲ ਲਾਠੀ ਫਿਰਦੀ ਨਹੀਂ ਤਦ ਤੱਕ ਅਸੀਂ ਜਾਗਦੇ ਨਹੀਂ ਜੀ। ਜਿੱਦਾਂ ਤੁਸੀਂ ਅਕਸਰ ਗੱਲ ਕਰਦੇ ਆ ਕਿ ਜਬੇ ਬਾਣ ਲਾ ਗਿਓ ਤਬੇ ਰੋਸ ਜਾ ਗਿਓ ਜੀ ਜੀ ਜੀ। ਸਿ ਪਰ ਇੱਕ ਗੱਲ ਇਸ ਅੰਦੋਲਨ ਨੇ ਬਿਲਕੁਲ ਸਿੱਧ ਕੀਤੀ ਆ ਹੁਣ ਤੱਕ, ਭਾਵੇਂ ਹਾਲੇ ਤੱਕ ਉਹਦਾ ਕੋਈ ਸੁਖਦ ਅੰਤ ਨਹੀਂ ਹੋਇਆ, ਪਰ ਪੰਜਾਬ ਨੇ ਜਿਹੜਾ ਆਪਣਾ ਕਰੈਕਟਰ ਆ ਉੱਥੇ ਫਿਰ ਦੁਹਰਾਇਆ ਅਤੇ ਦਿਖਾਇਆ ਕਿ ਚਾਹੇ ਅਸੀਂ ਜਿੱਦਾਂ ਦੇ ਮਰਜ਼ੀ ਆ, ਤੁਸੀਂ ਸਾਨੂੰ ਜਿੱਦਾਂ ਮਰਜ਼ੀ ਨਸ਼ੇ ਕਹਿ ਕੇ ਭੰਡੀ ਜਾਓ ਜਾਂ ਸਾਨੂੰ NRI ਕਹੀ ਜਾਓ ਕਿ ਤਾਂ ਦੌੜ ਗਏ ਨੇ ਛੱਡ ਕੇ, ਜਾਂ ਇਹਨੂੰ ਕਹੀ ਜਾਓ ਕਿ ਇਹ ਵਿਹਲੜ ਹੋ ਗਏ ਨੇ ਕੰਮ ਨਹੀਂ ਕਰਦੇ ਗਿਆ। ਬਿਲਕੁਲ ਜੀ ਬਿਲਕੁਲ। ਔਰ ਦੂਸਰੀ ਗੱਲ ਇੱਕ ਗੱਲ ਇਹ ਵੀ ਆ ਕਿ ਅਸੀਂ ਇਹਨਾਂ ਸਾਰੀਆਂ ਗੱਲਾਂ ਤੋਂ ਮੁਨਕਰ ਵੀ ਨਹੀਂ ਜੀ, ਜੋ ਵੀ ਸਾਡੇ 'ਤੇ ਦੋਸ਼ ਲੱਗੇ ਆ ਉਹ ਸਿਰ ਮੱਥੇ ਆ, ਸਾਨੂੰ ਕਬੂਲਣੇ ਚਾਹੀਦੇ ਆ ਅਤੇ ਉਹਨਾਂ ਦਾ ਫਿਰ ਉਹਨਾਂ ਦਾ ਮੁਲਾਂਕਣ ਕਰਨਾ ਚਾਹੀਦਾ ਅਤੇ ਸਾਨੂੰ ਉਹਨਾਂ 'ਚੋਂ ਬਚਣਾ ਚਾਹੀਦਾ। ਬਿਲਕੁਲ। ਪਰ ਉਹ ਦੋਸ਼ ਓਨੇ ਗੰਭੀਰ ਨਹੀਂ ਸੀ ਜਿੰਨੀ ਗੰਭੀਰਤਾ ਨਾਲ ਉਹ ਲਾਏ ਗਏ ਜੀ। ਜਿੱਦਾਂ ਫਿਰ ਇਸ ਅੰਦੋਲਨ ਨੂੰ ਬੰਨਿਆ ਗਿਆ, ਜਿੱਦਾਂ ਇਸ ਅੰਦੋਲਨ ਦੇ ਵਿੱਚ ਪ੍ਰਖਰ ਹੋ ਕੇ ਸਾਹਮਣੇ ਆਇਆ ਸਰਕਾਰ ਨੂੰ ਇਹਦੇ ਲਈ, ਫਿਰ ਜੋ ਕੁਛ ਵੀ ਹੁਣ ਤੱਕ ਅਸੀਂ ਦੇਖਿਆ ਉਹਨਾਂ ਦੀ ਜਿਹੜੀ, ਤੁਸੀਂ ਤੁਹਾਡਾ ਸਵਾਲ ਸੀ ਕਿ ਸ਼ੁਰੂਆਤ ਦੇ ਵਿੱਚ ਉਹਨਾਂ ਦੀ ਗੱਲ ਬੇਸ਼ੱਕ ਨਹੀਂ ਸੁਣੀ ਗਈ ਪਰ ਬਾਅਦ ਵਿੱਚ ਉਹਨਾਂ ਨੂੰ ਸਾਰੇ ਪੰਜਾਬ 'ਚੋਂ ਸਮਰਥਨ ਮਿਲਿਆ, ਅਤੇ ਸ਼ੁਰੂਆਤ ਦੇ ਵਿੱਚ ਪੰਜਾਬ ਤੋਂ ਮਿਲਿਆ ਅਤੇ ਬਾਅਦ ਵਿੱਚ ਸਾਰੇ ਮੁਲਕ ਤੋਂ ਮਿਲਿਆ ਅਤੇ ਸਾਰੀ ਦੁਨੀਆ ਤੋਂ ਮਿਲਿਆ ਜੀ। ਬਲਕਿ ਸਾਹਿਬ ਜੀ, ਜਿਵੇਂ ਅਮਰਿਤ ਜੀ ਨੇ ਕਿਹਾ ਕਿ ਸਾਨੂੰ ਥੋੜ੍ਹਾ ਜਿਹਾ ਪੜ੍ਹਨ ਦੀ ਆਦਤ ਨਹੀਂ ਅਤੇ ਅਸੀਂ ਗੱਲ ਜਿਹੜੀ ਕੋਈ ਸੀਰੀਅਸ ਕਰਦਾ ਵੀ ਅਸੀਂ ਉਹਨੂੰ ਗੋਲਦੇ ਨਹੀਂ ਜੀ, ਜਿੰਨੀ ਦੇਰ ਤੱਕ ਸਾਡੇ ਸਿਰ 'ਤੇ ਨਾ ਪਵੇ ਸਾਨੂੰ ਉਹਨੂੰ ਉਦੋਂ ਤੱਕ ਸੁਰਤ ਨਹੀਂ ਆਉਂਦੀ। ਅਤੇ ਇਹ ਤਾਂ ਲੋਕਾਂ ਦੀ ਗੱਲ ਹੋਈ ਜੀ, ਤੁਸੀਂ ਕੁਛ ਕਹਿਣ ਲੱਗੇ ਸੋ? ਪਰ ਇਹ ਕੁਲਦੀਪ ਭਾਅ ਜੀ ਬਿਲਕੁਲ ਸਹੀ ਗੱਲ ਆ ਵੀ ਅਸੀਂ ਗੰਭੀਰ ਨਹੀਂ ਸੀ ਪਹਿਲਾਂ ਜੀ, ਜਦੋਂ ਇਹ ਸ਼ੁਰੂਆਤੀ ਦੌਰ ਦੇ ਵਿੱਚ ਜਦੋਂ ਤੱਕ ਹਜੇ ਰੇਲ ਪਟੜੀਆਂ 'ਚ ਸੜਕਾਂ ਟੋਲ ਪਲਾਜ਼ਿਆਂ 'ਤੇ ਜਥੇਬੰਦੀਆਂ ਨਹੀਂ ਸੀ ਬੈਠੀਆਂ ਜੀ ਜੀ ਜੀ, ਉਸ ਵੇਲੇ ਤੱਕ ਅਸੀਂ ਲੋਕ ਆਮ ਵੀ ਗੰਭੀਰ ਨਹੀਂ ਸੀਗੇ ਜੀ, ਅਤੇ ਜਿਹੜੀਆਂ ਕਿਸਾਨ ਜਥੇਬੰਦੀਆਂ ਉਹ ਖੁਦ ਜਿਹੜੀਆਂ ਸਟੱਡੀ ਤਾਂ ਕਰਦੀਆਂ ਸੀ ਪਰ ਉਹਨਾਂ ਨੂੰ ਇੱਕਮੁੱਠ ਤਾਂ ਹੋਣ ਵਿੱਚ ਵੀ ਕਾਫੀ ਮਹੀਨੇ ਲੱਗ ਗਏ। ਬਿਲਕੁਲ। ਪਹਿਲਾਂ 7 ਇਕੱਠੀਆਂ ਹੋਈਆਂ, 5-7 ਇਕੱਠੀਆਂ ਹੋਈਆਂ, ਉਸ ਤੋਂ ਬਾਅਦ 18 ਇਕੱਠੀਆਂ ਹੋਈਆਂ, ਫਿਰ 27-28, ਮਤਲਬ 32 ਜਥੇਬੰਦੀਆਂ ਦਾ ਗੱਠਜੋੜ ਬਣਦਿਆਂ ਵੀ ਇਹ 5-4 ਮਹੀਨੇ ਲੱਗ ਗਏ ਜੀ। ਪਰ ਇੱਕ ਗੱਲ ਜ਼ਰੂਰ ਹੈਗੀ ਆ ਵੀ ਜਦੋਂ ਇਹ ਆਵਾਜ਼ ਇੱਕ ਪਾਸ ਹੋ ਗਈ ਜਥੇਬੰਦੀਆਂ ਵੱਲੋਂ, ਜਦੋਂ ਸ਼ੁਰੂਆਤੀ ਦੌਰ ਦੇ ਵਿੱਚ ਸਭ ਨੂੰ ਵੱਡਾ ਹਲਾਰਾ ਇਸ ਅੰਦੋਲਨ ਨੂੰ ਉਦੋਂ ਮਿਲਿਆ ਜਦੋਂ ਨੌਜਵਾਨ ਵਰਗ ਜਿਹੜਾ ਸੀਗਾ ਉਹ ਆਪਣੇ ਕੰਮ ਛੱਡ ਕੇ, ਉਹ ਆਪਣੇ ਵਾਲਾਂ ਨੂੰ ਜੇਲ੍ਹਾਂ ਲਾਉਣੀਆਂ ਛੱਡ ਕੇ, ਉਹ ਜਦੋਂ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜਾੜ ਕੇ ਜਦੋਂ ਰੇਲਵੇ ਸਟੇਸ਼ਨਾਂ 'ਤੇ ਬੈਠਾ, ਟੋਲ ਪਲਾਜ਼ਿਆਂ 'ਤੇ ਬੈਠਾ, ਤਾਂ ਉਸ ਵੇਲੇ ਫਿਰ ਜਥੇਬੰਦੀਆਂ ਨੂੰ ਲੱਗਿਆ ਵੀ ਹੁਣ ਜਿਹੜਾ ਪੰਜਾਬ ਦਾ ਨੌਜਵਾਨ ਗੰਭੀਰ ਹੋ ਗਿਆ, ਹੁਣ ਇਸ ਅੰਦੋਲਨ ਨੂੰ ਅੱਗੇ ਅਸੀਂ ਲਿਜਾ ਸਕਦੇ ਹਾਂ। ਮੈਂ ਹੁਣ ਗੱਲ ਕਰਾਂਗਾ ਨੌਜਵਾਨਾਂ ਨੂੰ ਛੱਡ ਦਿਓ ਜੀ, ਸਾਡੇ ਬਜ਼ੁਰਗਾਂ ਨੂੰ ਛੱਡ ਦਿਓ, ਸਾਡੇ ਬੱਚਿਆਂ ਨੂੰ ਛੱਡ ਦਿਓ, ਸਾਡੀ ਬੀਬੀਆਂ ਜਿਹੜੀਆਂ ਮੋਰਚੇ 'ਤੇ ਬੈਠੀਆਂ ਹੋਈਆਂ ਉਹਨਾਂ 'ਤੇ ਵੀ ਗੱਲ ਛੱਡ ਦਿਓ ਜੀ, ਸਾਡੇ ਸਿਆਸਤਦਾਨ ਤਾਂ ਬੜੇ ਸਿਆਣੇ ਲੋਕ ਨੇ ਜੀ, ਇਹਨਾਂ ਨੂੰ ਕਦੋਂ ਸੁਰਤ ਆਈ? ਕੁਲਦੀਪ ਭਾਅ ਜੀ, ਜੇ ਸੱਚ ਪੁੱਛੋ ਤਾਂ ਜੇ ਇਹ ਇੱਕ ਇਸ ਅੰਦੋਲਨ ਦੇ ਸੰਬੰਧ ਵਿੱਚ ਆਪਾਂ ਦੇਖੀਏ ਤਾਂ ਰਾਜਨੀਤਿਕ ਪੱਖੋਂ ਇਹ ਇੱਕ ਸ਼ਰਮਸ਼ਾਰ ਇਹਨਾਂ ਦਾ ਐਪੀਸੋਡ ਰਿਹਾ ਰਾਜਨੀਤਿਕ ਲੋਕਾਂ ਦਾ, ਤਕਰੀਬਨ ਸਾਰਿਆਂ ਦਾ ਕਹਿ ਸਕਦੇ, ਇਹ 'ਚ ਕਿਸੇ ਨੂੰ ਆਪਾਂ ਬਰੀ ਨਹੀਂ ਕਰ ਸਕਦੇ ਅਤੇ ਕਿਸੇ ਨੂੰ ਆਪਾਂ ਭੰਡ ਨਹੀਂ ਸਕਦੇ। ਔਰ ਸਭ ਨੂੰ ਵੱਡੀ ਜਿਹੜੀ ਹਾਸੋਹੀਣੀ ਜਿਹੜੀ ਗੱਲ ਰਹੀ ਆ ਉਹ ਇਸ ਅੰਦੋਲਨ ਦੇ ਸੰਬੰਧ ਵਿੱਚ, ਕੁਛ ਨੇ ਤਾਂ ਸਮੇਂ ਬਾਅਦ ਸਪੱਸ਼ਟ ਕਰਨਾ ਸ਼ੁਰੂ ਕੀਤਾ ਆਪਣੇ ਆਪ ਨੂੰ ਵੀ ਅਸੀਂ ਇਸ ਦੇ ਹੱਕ 'ਚ ਆ ਜਾਂ ਕੁਛ ਆ, ਜਾਂ ਜਿੱਥੇ ਖੜ੍ਹੇ ਆ ਤਗਲੇ ਉੱਥੇ ਖੜ੍ਹੇ ਰਹੇ ਆ। ਪਰ ਸਭ ਨੂੰ ਹਾਸੋਹੀਣੀ ਜਿਹੜੀ ਸਥਿਤੀ ਹੋਈ ਉਹ ਸ਼੍ਰੋਮਣੀ ਅਕਾਲੀ ਦਲ ਦੀ ਹੋਈ ਜੀ, ਉਹਦਾ ਕਾਰਨ ਕਿ ਆਰਡੀਨੈਂਸ ਤੋਂ ਲੈ ਕੇ 14 ਸਪਟੰਬਰ ਸ਼ਾਮ ਤੱਕ ਅਤੇ ਬੀਬੀ ਜੀ ਅਤੇ ਸੁਖਵੀਰ ਜੀ ਅਤੇ ਬਾਪੂ ਜੀ ਇੱਕੋ ਹੀ ਗੱਲ ਕਹਿੰਦੇ ਰਹੇ ਜੀ, ਇਹ ਕਿਸਾਨਾਂ ਦੇ ਬਹੁਤ ਜ਼ਿਆਦਾ ਹਿੱਤ ਵਿੱਚ ਆ ਬਿੱਲ, ਕਿਸਾਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀਆਂ ਆਤਮ ਹੱਤਿਆਵਾਂ ਹੁੰਦੀਆਂ ਉਹ 'ਚੋਂ ਵੀ ਬਚਾ ਲੈਣਗੇ ਅਤੇ ਇਹਨਾਂ ਕਿਸਾਨੀ ਦਾ ਬਹੁਤ ਵੱਡਾ ਭਲਾ ਹੋਣਾ। ਇਹ ਤਾਂ ਫਿਰ ਜਦੋਂ ਪੰਜਾਬ ਦੇ ਲੋਕਾਂ ਦੀ ਵੀ ਨਹੀਂ, ਇੱਕ ਹਵਾ ਦੇਖੀ, ਲੋਕਾਂ ਦਾ ਵਹਾਉ ਦੇਖਿਆ ਵੀ ਇਸ ਵੇਲੇ ਕਿਸਾਨੀ ਅੰਦੋਲਨ ਨੂੰ ਸਮਝਣ ਦੀ ਲੋੜ ਆ, ਲੋਕਾਂ ਦੇ ਵਿੱਚ ਆਪਣਾ ਵਿਰੋਧ ਦੇਖਿਆ ਸਮਝਿਆ। ਸੁਖਵੀਰ ਨੇ ਜਾਂ ਬੀਬਾ ਹਰਸਿਮਰਤ ਕੌਰ ਨੇ ਉਦੋਂ ਵੀ ਨਹੀਂ ਸੀਗਾ, ਉਹਨਾਂ ਨੂੰ ਤਾਂ ਜੋ ਦਿੱਲੀ ਜਾਂਦੇ ਸੀਗੇ ਕਿਸਾਨਾਂ ਤੋਂ ਪੁੱਛ ਕੇ ਵੀ ਕੀ ਕਰਿਆ, ਉੱਥੋਂ ਇੱਕ ਚਿੱਠੀ ਲੈ ਆਉਂਦੇ ਸੀ ਕਿਸਾਨਾਂ ਦੇ ਹੱਕ ਦੀ, ਲਿਆਣ ਕੇ ਅਤੇ ਲੋਕਾਂ ਦੇ ਵਿੱਚ ਫਲੈਸ਼ ਕਰ ਦਿੰਦੇ ਸੀ।
ਜਦੋਂ ਗਰਾਊਂਡ 'ਤੇ ਦੇਖਿਆ ਫਿਰ ਉਹਨਾਂ ਦੇ ਪਾਰਟੀ ਵਰਕਰਾਂ ਨੇ ਉਹਨਾਂ ਦੇ ਅਹੁਦੇਦਾਰਾਂ ਨੇ ਦੱਸਿਆ ਵੀ ਗਰਾਊਂਡ 'ਤੇ ਇਸ ਵੇਲੇ ਕਿਸਾਨਾਂ ਦਾ ਜਿਹੜਾ ਰੋਸ ਆ ਉਹ ਬਿਲਕੁਲ ਵਾਜਬ ਆ। ਜੇ ਇਸੇ ਤਰ੍ਹਾਂ ਤੁਸੀਂ ਸਮਰਥਨ ਕਰਦੇ ਰਹੋ ਤਾਂ ਇਸ ਕਿਸਾਨ ਅੰਦੋਲਨ ਦੀ ਪਹਿਲੀ ਜਿਹੜੀ ਹਨੇਰੀ ਆਊਗੀ ਤਾਂ ਸ਼੍ਰੋਮਣੀ ਅਕਾਲੀ ਦਲ ਰੁੜੂਗਾ। ਉਹ ਚੀਜ਼ ਨੂੰ ਦੇਖਦੇ ਫਿਰ ਉਹਨਾਂ ਨੇ ਜਦੋਂ ਇੱਕ ਵਾਰੀ 14 ਸਪਟੰਬਰ ਤੋਂ ਬਾਅਦ ਆਪਣਾ ਫੈਸਲਾ ਬਦਲਿਆ, ਉਹ ਇਸ ਲੜਾਈ 'ਚ ਸ਼ਾਮਿਲ ਤਾਂ ਜ਼ਰੂਰ ਹੋ ਗਿਆ ਪਰ ਫਿਰ ਵੀ ਦੇਖਣਾ ਬਣਦਾ ਸੀਗਾ ਉਹਨਾਂ ਦੀ ਸਥਿਤੀ ਜਿਹੜੀ ਆ ਉਹ ਹਾਸੋਹੀਣੀ ਰਹੀ ਆ। ਜੇ ਤੁਸੀਂ ਇਹਨੂੰ ਦੂਜੇ ਤਰੀਕੇ ਨਾਲ ਕਹੀਏ, ਜਿਹੜੇ ਤੁਸੀਂ ਸਵਾਲ ਜਿੱਦਾਂ ਸ਼ੁਰੂਆਤ ਕੀਤੀ ਸੀ ਕਿ ਅਸੀਂ ਲੋਕ ਪੜ੍ਹਦੇ ਨਹੀਂ, ਅਤੇ ਮੈਂ ਇਸ ਗੱਲ ਨਾਲ ਬਿਲਕੁਲ ਸਹਿਮਤ ਹਾਂ ਕਿ ਪੜ੍ਹਿਆ ਇਹਨਾਂ ਲੀਡਰਾਂ ਨੇ ਵੀ ਨਹੀਂ ਸੀ ਇੱਕ ਨੂੰ, ਨਾ ਤਾਂ ਬੀਬੀ ਹਰਸਿਮਰਤ ਕੌਰ ਬਾਦਲ ਨੇ ਪੜ੍ਹਿਆ ਸੀ ਅਤੇ ਸੁਖਬੀਰ ਸਿੰਘ ਬਾਦਲ ਨੇ ਵੀ ਨਹੀਂ ਪੜ੍ਹਿਆ ਸੀ, ਅਤੇ ਮੈਨੂੰ ਲੱਗਦਾ ਪੰਜਾਬ ਦੇ ਕਿਸੇ ਵੀ ਮੈਂਬਰ ਨੇ, ਚਾਹੇ ਉਹ ਰਾਜ ਸਭਾ ਦਾ ਮੈਂਬਰ ਸੀ ਚਾਹੇ ਉਹ ਲੋਕ ਸਭਾ ਦਾ ਮੈਂਬਰ ਸੀ, ਕਿਸੇ ਨੇ ਵੀ ਨਹੀਂ ਪੜ੍ਹਿਆ ਹੋਣਾ। ਪਰ ਇੱਕ ਗੱਲ ਹੋਰ ਜੋ ਇਸ ਅੰਦੋਲਨ ਨੇ ਕੀਤਾ, ਉਹ ਸਾਰੀਆਂ ਰਾਜਨੀਤਿਕ ਧਿਰਾਂ ਨੂੰ ਬਿਲਕੁਲ ਸਾਫ਼ ਅਤੇ ਸਪਸ਼ਟ ਕਰਕੇ ਨੰਗੇ ਕਰਕੇ ਖੜ੍ਹੇ ਕਰ ਦਿੱਤਾ, ਅਤੇ ਪੰਜਾਬ ਦੇ ਲੋਕਾਂ ਨੇ ਹੀ ਨਹੀਂ ਇਕੱਲੇ, ਸਾਰੇ ਹਿੰਦੁਸਤਾਨ ਦੇ ਲੋਕਾਂ ਨੇ ਦੇਖਿਆ ਕਿ ਜਿਹੜੀਆਂ ਰਾਜਨੀਤਿਕ ਧਿਰਾਂ ਆ ਇਹਨਾਂ ਦਾ ਜਿਹੜਾ ਸੰਬੰਧ ਆ, ਇਹਨਾਂ ਦਾ ਜਿਹੜਾ ਮਨੋਰਥ ਆ, ਇਹਨਾਂ ਦਾ ਜਿਹੜਾ ਉਦੇਸ਼ ਆ, ਉਹ ਸਿਰਫ ਵੋਟਾਂ ਲੈਣੀਆਂ ਅਤੇ ਰਾਜਨੀਤੀ ਕਰਨੀ ਹੀ ਹੈ, ਇਹ ਕਿਸੇ ਵੀ ਸਮੱਸਿਆ ਨੂੰ ਲੈ ਕੇ ਗੰਭੀਰ ਨਹੀਂ। ਜੀ, ਮੇਰਾ ਖਿਆਲ ਹੈ ਇੱਕ ਬ੍ਰੇਕ ਦਾ ਸਮਾਂ ਹੋ ਗਿਆ ਜੀ, ਅਤੇ ਬ੍ਰੇਕ ਤੋਂ ਬਾਅਦ ਮਿਲਦੇ ਹਾਂ, ਇਹ ਗੱਲਬਾਤ ਇਸੇ ਤਰ੍ਹਾਂ ਜਾਰੀ ਰਹੇਗੀ। ਕਿਸਾਨ ਅੰਦੋਲਨ ਦਾ ਪਿਛਲਾ ਸਮਾਂ ਅਤੇ ਆਉਣ ਵਾਲੇ ਸਮੇਂ 'ਚ ਕੀ ਕੁਝ ਹੋ ਸਕਦਾ, ਇਸ ਬਾਰੇ ਗੱਲਬਾਤ ਕਰਦੇ ਰਹਾਂਗੇ। ਕਿਸਾਨ ਅੰਦੋਲਨ ਅਤੇ ਸਰਕਾਰ, ਕੀ ਸਰਕਾਰ ਝੁਕੇਗੀ, ਕਿਸਾਨਾਂ ਦੀਆਂ ਮੰਗਾਂ ਮਨ ਹੋਣਗੀਆਂ, ਇਸ ਬਾਰੇ ਗੱਲਬਾਤ ਕਰ ਰਹੇ ਹਾਂ। ਬ੍ਰਗਾ ਸਾਹਿਬ, ਮੈਂ ਇੱਕ ਸਵਾਲ ਕਰਨਾ ਚਾਹਾਂਗਾ ਜੀ। ਤੁਸੀਂ ਕਿਸਾਨਾਂ ਦੇ ਵਿੱਚ ਵਿਚਰੇ ਹੋ ਜੀ, ਆਮ ਤੌਰ 'ਤੇ ਜੋ ਕਿਸਾਨਾਂ ਦੇ ਜੋ ਉਹਨਾਂ ਦੇ ਹਾਵ ਭਾਵ ਸਨ ਜੀ, ਉਹ ਭਾਰਤੀ ਜਨਤਾ ਪਾਰਟੀ ਹੀ ਉਹਨਾਂ ਦੇ ਨਿਸ਼ਾਨੇ 'ਤੇ ਰਹੀ ਹੈ, ਅਤੇ ਅਕਾਲੀ ਦਲ ਵਾਲੇ ਵੀ ਨਿਸ਼ਾਨੇ 'ਤੇ ਰਹੇ ਨੇ ਆਮ ਤੌਰ 'ਤੇ ਜੀ। ਜੇ ਅਸੀਂ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਨੇ ਹੁਣ ਤੱਕ ਇਸ ਦੇ ਵਿੱਚ ਇੱਕ ਨਿਊਟਰਲ ਜਿਹਾ ਰੋਲ ਨਿਭਾਇਆ ਜੀ। ਕਿਤੇ ਵੀ ਕਾਂਗਰਸ ਦੀ ਕੇਂਦਰੀ ਹਾਈ ਕਮਾਂਡ ਦਾ ਮੈਂ ਇਹੋ ਜਿਹਾ ਬਿਆਨ ਨਹੀਂ ਸੁਣਿਆ ਜਾਂ ਪੜ੍ਹਿਆ ਜਿਸ ਵਿੱਚ ਉਹਨਾਂ ਨੇ ਇਹ ਕਿਹਾ ਹੋਵੇ ਕੱਲ੍ਹ ਨੂੰ ਸਾਡੀ ਸਰਕਾਰ ਆਉਂਦੀ ਅਤੇ ਅਸੀਂ ਤਿੰਨੋਂ ਕਾਨੂੰਨ ਜਿਹੜੇ ਖਤਮ ਕਰ ਦੇਵਾਂਗੇ ਜਾਂ ਰੱਦ ਕਰ ਦੇਵਾਂਗੇ ਜੀ। ਇੱਕ ਤਾਂ ਤੁਸੀਂ ਇਹ ਦੱਸਿਓ ਕਿ ਉਹਨਾਂ ਨੇ ਕਿਤੇ ਕਿਹਾ ਹੋਵੇ ਜਾਂ ਮੈਨੂੰ ਨਾ ਪਤਾ ਲੱਗਾ ਹੋਵੇ। ਇਹ 'ਚ ਜਿਵੇਂ ਸ਼ਰਮਾ ਜੀ ਨੇ ਪਹਿਲਾਂ ਗੱਲ ਕੀਤੀ ਵੀ ਜਿਹੜੇ ਆਪਾਂ ਲੋਕ ਸਭਾ MP ਵੀ ਆਪਾਂ ਨੇ ਗਿਣ ਲਈਏ ਤਾਂ ਤਕਰੀਬਨ 20 ਬਣਦੇ ਪੰਜਾਬ ਦੇ, ਹਰਿਆਣੇ ਦੇ ਜੋੜ ਲਈਏ ਤਾਂ ਮਤਲਬ 40 ਦੇ ਨੇੜੇ ਤੇੜੇ ਚੱਲ ਜਾਂਦੇ ਆ। ਆਪਾਂ ਇਹ ਗੱਲ ਕਰ ਲਈਏ ਵੀ ਜੇ MP ਨੇ ਨਹੀਂ ਕਿਸੇ ਨੇ ਪੜ੍ਹਿਆ ਤਾਂ ਪੜ੍ਹਿਆ ਭਾਅ ਜੀ ਕਿਸੇ ਵਿਧਾਨ ਕਰਨੇ ਵੀ ਨਹੀਂ ਸਾਡੇ ਨੇ, 117 ਸਾਡੇ ਵਿਧਾਨ ਘਰ ਆ ਵੀ ਜਿਹਨਾਂ ਵਿੱਚ ਬਹੁਤ ਪੜ੍ਹੇ ਪੜ੍ਹੇ ਲਿਖੇ ਹੈਗੇ ਆ। ਖਾਸ ਕਰਕੇ ਆਪਾਂ ਨਵੀਂ ਪਾਰਟੀ ਆਮ ਆਦਮੀ ਵਾਲੇ ਵੀ ਦੇਖ ਲਈਏ, ਉਹਨਾਂ ਦੇ ਵੀ ਕਿਸੇ ਲੀਡਰ ਨੇ ਜਾਂ MLA ਨੇ ਇਹਨਾਂ ਕਾਨੂੰਨਾਂ ਬਾਰੇ ਪਹਿਲਾਂ ਕੋਈ ਲਿਖਤੀ ਪੜ੍ਹਤੀ ਜਿਹੜੀ ਸੀਗੀ ਕੋਈ ਜਾਣਕਾਰੀ ਐਡੀ ਵੱਡੀ ਹਾਸਲ ਨਹੀਂ ਕੀਤੀ। ਸਿਰਫ ਇੱਕ ਜਿੱਦਾਂ ਦੂਜੀ ਪਾਰਟੀ ਨੂੰ ਭੰਡਣ ਲਈ, BJP ਨੂੰ ਭੰਡਣ ਲਈ ਰੱਖ ਲਓ ਜਾਂ ਕੇਂਦਰ ਸਰਕਾਰ ਨੂੰ ਭੰਡਣ ਲਈ ਬਿਆਨ ਜ਼ਰੂਰ ਦਾਗਦੇ ਨੇ ਪਰ ਪੜ੍ਹਿਆ ਕੋਈ ਨਹੀਂ ਜੀ। ਹੁਣ ਆਪਾਂ ਆਉਂਦੇ ਹਾਂ ਗੱਲ ਵੀ ਇਸ ਅੰਦੋਲਨ ਦੇ ਵਿੱਚੋਂ ਹਮੇਸ਼ਾ ਹੀ ਜਿੰਨੀਆਂ ਪਾਰਟੀਆਂ ਨੇ ਹੁਣ ਤੱਕ ਆਪਣੇ ਬਿਆਨ ਦਿੱਤੇ ਆ ਜਾਂ ਸਟੈਂਡ ਲਏ ਆ, ਅਤੇ ਇਹ ਤਾਂ ਆਪਾਂ ਨੂੰ ਪਤਾ ਵੀ ਹਰ ਇੱਕ ਨੇ ਆਪਣਾ ਰਾਜਨੀਤਿਕ ਲਾਭ ਹਾਣ ਦੇਖ ਕੇ ਫੈਸਲੇ ਲਏ, ਚਾਹੇ ਸ਼੍ਰੋਮਣੀ ਅਕਾਲੀ ਦਲ ਨੇ ਪਹਿਲਾਂ ਹੱਕ 'ਚ ਗਏ ਤਾਂ ਉਹ ਵੀ ਇਹੀ ਦੇਖੇ ਸਾਨੂੰ ਰਾਜਨੀਤਿਕ ਫਾਇਦਾ ਹੋਊਗਾ ਬਿਲਕੁਲ, ਅਤੇ ਜਦੋਂ ਵਾਪਸ ਆਏ ਉਦੋਂ ਵੀ ਦੇਖਿਆ ਵੀ ਸਾਨੂੰ ਹਾਨੀ ਹੋ ਰਹੀ, ਸਾਨੂੰ ਹੁਣ ਕਿਸਾਨਾਂ ਦੇ ਨਾਲ ਖੜ੍ਹਨ 'ਚ ਫਾਇਦਾ। ਇਸ ਤਰ੍ਹਾਂ ਜੇ ਆਪਾਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੀ ਗੱਲ ਕਰਦੇ ਹਾਂ ਤਾਂ ਉਹਨੀ ਸ਼ੁਰੂਆਤੀ ਦੌਰ ਤੋਂ ਹੀ ਇੱਕ ਇੱਦਾਂ ਦਾ ਕੌਮਨ ਜਿਹਾ ਰੋਲ ਰੱਖਿਆ ਵੀ ਕਿਸਾਨਾਂ ਦਾ ਜਿਹੜਾ ਵਿਰੋਧ ਮੋਦੀ ਸਰਕਾਰ ਦੇ ਜਾਂ ਸੈਂਟਰ ਸਰਕਾਰ ਦੇ ਇਸ ਵੇਲੇ ਖਿਲਾਫ਼ ਹੈਗਾ ਆ ਵੀ ਕਿਸੇ ਨਾ ਕਿਸੇ ਅਸੀਂ ਇਹਦੇ ਵਿੱਚੋਂ ਬਹਿ ਬਹਿ ਕੇ ਸਾਈਡ ਨੂੰ ਨਿਕਲ ਜਾਈਏ। ਉਹਨਾਂ ਨੇ ਹਮੇਸ਼ਾ ਮਤਲਬ ਇੱਦਾਂ ਦੇ ਹਾਲਾਤ ਪੈਦਾ ਕੀਤੇ ਆ ਵੀ ਜੇ ਸੈਂਟਰ ਦੇ ਖਿਲਾਫ਼ ਕੋਈ ਕਿਸਾਨ ਗੱਲਦੇ ਆ ਗੱਲ ਕਰਦੇ ਆ ਤਾਂ ਸ਼ਾਬਾਸ਼ ਹੈ ਤੁਹਾਨੂੰ ਵੀ, ਜੇ ਕੋਈ ਸਾਡੇ ਖਿਲਾਫ਼ ਗੱਲ ਆਉਂਦੀ ਆ ਮਤਲਬ ਜਿੱਦਾਂ ਜਥੇਬੰਦੀਆਂ ਨੇ ਕਹਿਤਾ ਵੀ ਤੁਸੀਂ ਵਿਧਾਨ ਸਭਾ ਸੱਦੋ ਅਤੇ ਸੱਦ ਕੇ ਸਾਡੇ ਹੱਕ ਦੇ ਵਿੱਚ ਤੁਸੀਂ ਮਤਾ ਪਾਓ, ਉੱਥੇ ਆਣ ਕੇ ਕੈਪਟਨ ਅਮਰਿੰਦਰ ਸਿੰਘ ਰਾਜਨੀਤਿਕ ਤੌਰ 'ਤੇ ਜਾਂ ਕਿਸਾਨਾਂ ਦੀ ਉਸ ਗੱਲ ਨੂੰ ਮੰਨ ਕੇ ਉਹ ਆਪਣਾ ਇੱਕ ਫਰਜ਼ ਅਦਾ ਕਰ ਗਿਆ, ਚਾਹੇ ਹਜੇ ਤੱਕ ਉਹ ਜਿਹੜਾ ਵਿਧਾਨ ਸਭਾ ਦੇ ਵਿੱਚ ਮਤਾ ਪਾਇਆ ਹਜੇ ਰਾਜਪਾਲ ਦੀਆਂ ਗਲਿਆਰਿਆਂ ਵਿੱਚ ਰਾਜਪਾਲ ਦੀ ਹਵੇਲੀ ਵਿੱਚ ਉੱਥੇ ਹੀ ਹਜੇ ਉਹ ਕਿਤੇ ਨਾ ਕਿਤੇ ਧੂੜ ਮਿੱਟੀ ਪਈ ਆ ਫਾਈਲ ਦੇ ਉੱਤੇ, ਉਹਦਾ ਕੋਈ ਫਾਇਦਾ ਨਹੀਂ ਹੋਇਆ। ਪਰ ਕਾਂਗਰਸ ਹੋਵੇ, ਅਕਾਲੀ ਦਲ ਹੋਵੇ, ਚਾਹੇ ਦੂਜੀਆਂ ਪਾਰਟੀਆਂ ਪੰਜਾਬ ਦੀਆਂ ਹੋਣ, ਉਹ ਹਮੇਸ਼ਾ ਹੀ ਇਸ ਗੱਲ ਲਈ ਆਪਣਾ ਪੱਖ ਰੱਖਦੀਆਂ ਰਹੀਆਂ ਜਾਂ ਇਸ ਗੱਲ ਲਈ ਇੱਕ ਇੱਦਾਂ ਦਾ ਲਾਹਾ ਤੱਕਦੀਆਂ ਰਹੀਆਂ ਵੀ ਸਾਨੂੰ ਕਿਤੇ ਨਾ ਕਿਤੇ ਰਾਜਨੀਤਿਕ ਤੌਰ 'ਤੇ ਜਿਹੜਾ ਲਾਹਾ ਹੁੰਦਾ ਆ ਉਹ ਇਸ ਕਰਕੇ ਹੋ ਰਿਹਾ ਵੀ ਅਸੀਂ ਕਿਸਾਨਾਂ ਦੀ ਹਮਾਇਤ ਵਿੱਚ ਬਿਆਨ ਦਈਏ। ਰਹੀ ਗੱਲ ਕਾਂਗਰਸ ਦੀ ਵੱਡੇ ਲੀਡਰਾਂ ਦੀ, ਚਾਹੇ ਦਿੱਲੀ 'ਤੇ ਬੈਠੇ ਲੀਡਰ ਆ ਚਾਹੇ ਪੰਜਾਬ ਦੇ ਵੱਡੇ ਲੀਡਰ ਆ, ਇਹ ਵਾਕਿਆ ਹੀ ਕੋਈ ਗੱਲ ਕਲੀਅਰ ਆ ਵੀ ਉਹਨਾਂ ਨੇ ਅੱਜ ਤੱਕ ਨਹੀਂ ਹਜੇ ਤੱਕ ਨਹੀਂ ਕੋਈ ਬਿਆਨ ਦਿੱਤਾ ਵੀ ਸਾਡੀ ਸਰਕਾਰ ਜੇ ਕਾਂਗਰਸ ਦੀ ਆਉਂਦੀ ਜਾਂ ਕੁਲੀਸ਼ਨ ਸਰਕਾਰ ਆਉਂਦੀ ਆ ਜਾਂ ਕਿਸੇ ਹੋਰ ਧਿਰ ਦੀ ਵੀ ਸਰਕਾਰ ਆਉਂਦੀ ਤਾਂ ਅਸੀਂ ਇਹ ਕਾਨੂੰਨ ਜਿਹੜੇ ਆ ਇਹ ਆਉਂਦੇ ਹੀ ਰੱਦ ਕਰਾਂਗੇ ਅਤੇ ਜਾਂ ਅਸੀਂ ਇਹਨਾਂ ਕਾਨੂੰਨਾਂ ਨੂੰ ਉੱਦਾਂ ਬਣਾਵਾਂਗੇ ਜਿੱਦਾਂ ਕਿਸਾਨ ਚਾਹੁੰਦੇ ਆ ਜੀ। ਇਹ ਗੱਲ ਕਲੀਅਰ ਆ, ਪਰ ਇਹ ਜ਼ਰੂਰ ਹੈਗਾ ਵੀ ਜਿਸ ਤਰ੍ਹਾਂ ਵਿਰੋਧੀ ਧਿਰ ਨੇ ਕੰਮ ਕਰਨਾ ਚਾਹੀਦਾ ਸੀ ਭਾਰਤ ਦੇ ਵਿੱਚ ਅਤੇ ਉਹ ਵਿਰੋਧੀ ਧਿਰ ਨੇ ਭਾਰਤ ਦੇ ਵਿੱਚ ਮੋਦੀ ਸਰਕਾਰ ਦੇ ਖਿਲਾਫ਼ ਜਾਂ ਕੇਂਦਰ ਸਰਕਾਰ ਦੇ ਖਿਲਾਫ਼
अमृत जी हुण गल आउंदे आ किसानी अंदोलन दा मुढ बजण दी जी जो शुरुआती दिन ने जी जे उहनां विच जे असी सब तों वड्डा एक टारगेट जे किसे नूं मिथिया गया जी ते उह इक ते ग्रुप सी अंबानी ग्रुप बिल्कुल जी अडानी ग्रुप ते इहदे बारे तुसीं सानूं इह दसो कि उदों थोड़ा जिहा इसकी विरोधता भी हुई कि कल इहो ही साडे दुश्मण नहीं जी पर अल्टीमेटली उहनां वल्लों स्पष्टीकरण देण की कोशिश की गई जी अखबारों के बड़े बड़े इश्तहार दिए गए तो ये बारे तुम की आखोगे देखो जी ये गल बिल्कुल दुरुस्त आ कि जदों इस इन्हों कानूनों के नाल कानून जो पास होंगे तो जो फिर किसानी अंदोलन के नाल जुड़े हुए लोग जोड़े उन्होंने जथेबंदियों के आगूआ ने जोड़े पढ़े लिखे से जोड़े इन इन गलों की गंभीरता समझते जिन्हों इन्हों नुकसान का विजन क्लीयर से आने वाले समय का तो उन्होंने ये देखा कि ये अंदो कानून ने यह सिर्फ और सिर्फ व्डे कारपोरेट घराण के हक में ही भुगतन गए चाहे वह दूसरी मंडी की गलबात से चाहे वह जिहड़ा खरीददार अधिकारी है जिहड़ा तुहाडी फसल की खरीद करता है उहदे नाल फिर कानूनी तौर पर निजिठण की गल सी उन्हां सारियां गल्लां नूं देखण तों बाद यही गल सामने आई कि ये दो जिहड़े वड्डे कारपोरेट घराने ने क्यों उहदी वजह यह सी इन्हां दोनों के नाम कोई एवें नहीं लग गए ये बिल्कुल खबरों के गल सी कि रिलायंस पिछले 5-7 साल तो हिंदुस्तान की रिटेल मार्केट के बहुत वड्डी अपनी जगह बना रहा जी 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 तो यो ही काम जिहड़ा अडानी ग्रुप है वह भी कर रहा हालांकि अडानी ग्रुप जिहड़ा वो एयरपोर्ट अथॉरिटीज़ नाल काफ़ी वड्डा काम कर रहा माइनिंग दे विच भी उन्हों का कुछ काम आ इलैक्ट्रॉनिक्स दे विच भी उन्हों का कुछ काम सी आस्ट्रेलिया तक उन्होंने उत्थे कुछ वड्डे जिहड़े सीगे कॉन्ट्रैक्ट ही हासिल किए सी बिल्कुल पर ये इस तरह जो असं रिलायंस की गल करते हैं तो उन्होंने होर जो मल्टीपल लाइन के बहुत सारे बिजनेस ने पेट्रोलीयम का है टैलीकम्युनीकेशन का है जोड़ी फाइबर है वह है वो उन्होंने पॉलीकार्बन जी थोड़ी आदि तो मोनोपली है उन्होंने को इंडिया की पर ये उन्होंने अपना जो स्टोर आ जोड़े उन्होंने स्टोर चेन सी या उन्हों का जो रिटेल बिजनेस के वह बहुत लंबे समय तो यदि ताक के बैठे हो तो जो उन्होंने अपने रिलायंस स्टोर ओपन किए तो पता नहीं कई लख करोड़ की इन्वैसटमेंट की गल जी अंबानी ग्रुप ने की एक गल ये भी अमृत जी कि मैं जोड़ना चाहवागा जी कि जो अभी कहने कि फलान इंडस्ट्री बहुत डिवेलप कर रही है कई बार जड़िया जो हूँ तेल की असं गल करते हैं जी ऑयल की है जे कच्चे तेल की है ये मार्केट अप एंड डाउन रही है कदे चढ़ गए कदे उतर गए तो कदे कदे खदशे बने रहते हैं कि देखो इलैक्ट्रिक गड्डिया आ रही ने हाइब्रिड आ रही ने पता नहीं कल इन्हों की लड़ नहीं पैनी तो खरे पंप पेट्रोल पंप बंद हो जाने हालांकि यह हाले कोई गल नहीं तो इदा ही कई अदारे ने उन्होंने लोगों के फैशन बदलते रहते हैं पर यह फूड वाली एक अजिहे मार्केट है बिल्कुल जिस दे विच इह तां कह सकदे लोकी कि असीं पीज़ा नहीं खाणा ते पास्ता खाणा है बिल्कुल पर कंटेंट ते मैदा ही रहना ना बिल्कुल जी बिल्कुल वह ते किसान दे खेतां दे विचों उपज होके आउणी है दुनिया दी इस करके दुनिया दी सब तो वड्डी मार्केट ते इत्थे ते इस करके हो सकदा इत्थे नूं ध्यान खिंचा गया बिल्कुल जी बिल्कुल यह जिहड़ी 800 करोड़ दे नीयर अबाउट दी आबादी आ दुनिया दी खाणियां तां उहने इह दो चीज़ां ने बिल्कुल चाहे चौल ने बेसिक दे विच ते चाहे उह अनाज आ जी वो कितने थोड़ा बहुत वेरिएशन हो सकती है वो फॉर्मेशन जो तुम दसिया कि मैदे तो आटे तक आजगी या आटे तो ब्रैड तक पहुँचेगी पर जो कंटेंट है वो ही रहेंगे बिल्कुल फिर जो हूँ असी भावें असी इस गलते बहुता यकीन नहीं करते पर जो फिर अफवाहों का बाजार देखते हैं तो कोविड के दौरान यह सारिया गल् सामने आदि कि उ बिजनेस जोड़े आ फलरिश होए आते इन्हों ही अदारे की इन्हों ही घराण की जी प्रॉपर्टी आ राइज की इन्हों ही जीडिया गोलक आ इन्हों जो ढिड आ व्डे हुए आ फिर उस चीज़ के लगता है कि सारिया गल्लां कितें ना कितें जुड़ियां जरूर हुई जी बलगत साहब हुण असीं किसानी अंदोलन का जो मुढ बजदा है पंजाब तो उधर चलते हैं तकनीकी गल्लां फिर किसी वेले करांगे जी कि किवें कारपोरेट घराणियां ने गलबा पाउण की कोशिश की है किसानों के उपर ईवन कि किसानों वेचियां जाण वालियां वस्तां इंसैक्टीसाइड पेस्टीसाइड फंगीसाइड जिन्नियां दवाइयां ने मार्केट है सारिया वड्डियां वड्डियां कंपनियां इसते काबज होकर बह गईयां ने वो गल्लां अलग ने हुण गल करदे आं पंजाब दे विच फिर असीं परतदे आं कि पंजाब दे विच जदों पंजाब दे विच धरने लगे हुए ने गर्मियां तों लैके टोल प्लाजा ते टोल प्लाजे चुक दिते गए ने छोटी मोटिया घटनावां हुंदियां ने कोई असर दिल्ली ते हुंदा दिसदा नहीं जी पर दो तीन जिहड़े वड्डे पंजाब दे जगह जिहड़ियां तुसीं आइडेंटिफाई करनियां होण जिथे किसानी अंदोलन दा वाकई वड्डियां स्टेजां लग गईयां सी पंजाब दे अंदर अंदर ही उह किहड़ियां किहड़ियां ते किवें ते उत्थे किस तरह दीआं गल्लां हुंदियां सी आपां जदों इस चीज़ नूं देखदे आं तकरीबन ये जदों टोल प्लाजे जिहड़े सीगे ना टोल प्लाजे जिहड़े वड्डे रुके आ जिद्दां आपां जंडियाला गुरू तों आपां शुरू तों हुंदे आ जिथों ये सरबण पंधेर ते पन्नू वाली जथेबंदी आ श्री अमृतसर साहब तों आपां ये कह सकदे वी काफ़ी लंबा समां बाद इन्हें ट्रैक खाली किया जबकि गड्डियां चलण तां आपणे जलंधर तक चलण भी लग गईयां सीगियां अमृतसर साहब वाला जिहड़ा रूट सीगा वह बहुत लेट जाके इन्हें पन्नू पंधेर हुणी फैसला लिया वो ट्रैक खाली करन दा राइट बिल जदों के बाकी जथेबंदियां सारियां सह
सहमत हो गई हैं पीयूष गोयल मीटिंग करके भी असं ट्रैक खत्म कर खाली कर देने भी इस वेले सानू पंजाब नू जरूरत है रात नू जाके बह के रात नू बिल्कुल तो ये जथेबंदी जी हमेशा ही थोड़ा जा अपना रैल भन्न के चलती रही इन्हां दे नाल बाकियां दे नाल ते ये जदों जिहड़े चर्चा दे विच आए आ वड्डे जिद्दां कह दईए तां आपां शंभू बार्डर वाला जिहड़ा मोर्चा ही दीप सिद्धू वाला उह जदों लगदा आ ते उहनूं वी आपां अखों परोखे नहीं कर सकदे चाहे कि उहदे विचार जथेबंदियां दे नाल शुरुआती दौर तों ही वखरे हो गए सीगे चाहे कि उह जथेबंदियां दी उह वी पैड रैल भन्न के चलदा रहा आ जिहड़े जथेबंदियां दा ऐलान हुंदा सी उस तों वखरा ही चलदा रहा फिर जिवें कि उत्थे मतलब थोड़ा खालसानी पक्खी जां गरम ख्याली जिहड़े सीगे उहनां दी इनवॉल्वमेंस ज़्यादा होण लग गई ते शंभू मोर्चा दे जिहड़ा सीगा नाका सीगा उस ये जरा जिन्ना चर पंजाब च रहा तो वह भी एक गिणती च रहा नामा च रहा फिर जो आप बड़े नाके कर जो टोल प्लाजा लोडूवल फलौर वाला यह भी एक सेंटर पॉइंट बनया रहा एक दुआबे का तो मालवे का टच पॉइंट आ बिल्कुल गेट वे ऑफ दुआबा जिदा ये बड़ा मतलब बनया रहा उस तो बाद जो आप रोपड़ वाली सैड में जाने तो उधर भी नवा शहर रोपड़ सैड वाला ये बड़े मोर्चे मतलब जोड़े गिने गए हैं पर आप देखते हैं कि मोर्चिया ने जो तैयारी करनी भाजी शुरू की ना जो एक कॉल आनी शुरू हो गई भी आप हम झोने वढ़ लिया ਕਣਕਾਂ ਬੀਜ ਲਈਆਂ ਅਤੇ ਆਪਾਂ ਤੁਰਨਾ ਦਿੱਲੀ ਵੱਲੋਂ ਹੀ ਹਾਂ ਜੀ ਅਤੇ ਉਸ ਵੇਲੇ ਜਿਹੜੀ ਲਾਮਬੰਦੀ ਪਿੰਡਾਂ ਵਿੱਚ ਜਾ ਕੇ ਜਥੇਬੰਦੀਆਂ ਨੇ ਕੀਤੀ ਕੱਲ੍ਹ ਨੂੰ ਇਸ ਰਿਜ਼ਲਟ ਕੋਈ ਆਉਂਦਾ ਜਾਂ ਨਹੀਂ ਆਉਂਦਾ ਪਰ ਇੱਕ ਗੱਲ ਮੰਨਣੀ ਪਊਗੀ ਵੀ ਜਦੋਂ ਜਥੇਬੰਦੀਆਂ ਇਹ ਬੱਤੀ ਦੀਆਂ ਬੱਤੀ ਇਕੱਠੀਆਂ ਹੋ ਗਈਆਂ ਨਾ ਇਹ ਇਹਨਾਂ ਦੀ ਮਤਲਬ ਇਸ ਗੱਲੋਂ ਪ੍ਰਸ਼ੰਸਾ ਕਰਨੀ ਬਣਦੀ ਆ ਵੀ ਲੋਕਾਂ ਨੂੰ ਪਿੰਡਾਂ ਦੇ ਵਿੱਚ ਤਿਆਰ ਕੀਤਾ ਜਿੱਦਾਂ ਘਰ ਘਰ ਜਾ ਕੇ ਆਟਾ ਇਕੱਠਾ ਕੀਤਾ ਦਾਲਾਂ ਗੁੜ ਸਭ ਕੁਛ ਅਨਾਜ ਇਕੱਠਾ ਕੀਤਾ ਅਤੇ ਇਹ ਤਕਰੀਬਨ 9ਵੇਂ ਮਹੀਨੇ ਤੋਂ ਬਾਅਦ 10ਵੇਂ ਮਹੀਨੇ ਦੇ ਵਿੱਚ ਤਿਆਰੀ ਜਿਹੜੀ ਹੋ ਕੇ ਲੋਕਾਂ ਦੀਆਂ ਪਿੰਡਾਂ 'ਚ ਅਨਾਊਂਸਮੈਂਟਾਂ ਹੋਣ ਲੱਗ ਪਈਆਂ ਸੀ ਬੜੇ ਲੰਬੇ ਸਮੇਂ ਬਾਅਦ ਇੱਦਾਂ ਦਾ ਅੰਦੋਲਨ ਦੀ ਤਿਆਰੀ ਉਸ ਵੇਲੇ ਦੇਖੀ ਗਈ ਠੀਕ ਹੈ ਜੀ ਇੱਕ ਬ੍ਰੇਕ ਦਾ ਸਮਾਂ ਹੋ ਗਿਆ ਅਤੇ ਬ੍ਰੇਕ ਤੋਂ ਬਾਅਦ ਬੜੀ ਇੰਟਰਸਟਿੰਗ ਗੱਲਾਂ ਬਾਤਾਂ ਇਸ ਮੋਰਚੇ ਦੇ ਰਿਕਾਰਡਿੰਗ ਜਦੋਂ ਸਿੰਘੂ ਮੋਰਚੇ 'ਤੇ ਪਹੁੰਚਦਾ ਅਤੇ ਉਸ ਤੋਂ ਪਹਿਲਾਂ ਦੀ ਕਿਸ ਤਰ੍ਹਾਂ ਦੀ ਡਿਵੈਲਪਮੈਂਟ ਹੋਈ ਹੈ ਉਹ ਸਾਰੀ ਗੱਲਬਾਤ ਅਜੇ ਕਰਨੀ ਬਾਕੀ ਹੈ ਪ੍ਰੋਗਰਾਮ ਦੇ ਅਗਲੇ ਹਿੱਸੇ ਵਿੱਚ ਇਸ ਬਾਰੇ ਗੱਲਬਾਤ ਕਰਾਂਗੇ किसान अंदोलन का मुढ़ ताज़ा हालात तो आने वाले दिनों दिया गलबात करा अपने पैनलिस्ट के नाल एक बार फिर हाजिर हाँ ब्रेक तो बाद बिलगा साहब इस दे विच मैं तुसीं जिहड़ा मैनूं दस रहे सौ कि कित्थे कित्थे किहड़े किहड़े टोल प्लाजे के मुढ़ बजे तो किवें किवें तैयारी हुई इस दरम्यान कुछ घटनावां भी हुई सन जिस दे बारे मैं अमृत शर्मा जी ने जिक्र करना चाहवांगा एक टोल प्लाजे ते भाजपा दे प्रधान दे उपर कहिंदे ने कि हमला होया बड़ा रौला पिया एक शीशा जिहड़ा सी उसकी गड्डी दा कहिंदे कि भन दित्ता गया ते दूसरा ਕਿਤੇ ਰਾਹ ਵਿੱਚ ਭੱਜ ਗਿਆ ਜਾਂ ਪਤਾ ਨਹੀਂ ਕਿਵੇਂ ਹੋਈ ਬਿਲਕੁਲ ਅਤੇ ਉਸ ਵੇਲੇ ਥੋੜ੍ਹੀ ਜਿਹੀ ਹਮਦਰਦੀ ਬਟੋਰਨ ਦਾ ਜਿਹੜਾ ਯਤਨ ਕੀਤਾ ਗਿਆ ਉਹਦੇ ਬਾਰੇ ਕੀ ਕਹੋਗੇ ਬਿਲਕੁਲ ਜਿੱਦਾਂ ਤੁਸੀਂ ਦੱਸ ਹੀ ਦਿੱਤਾ ਜੀ ਲੁਕੇ ਸ਼ਬਦਾਂ ਦੇ ਵਿੱਚ ਕਿ ਹਮਦਰਦੀ ਬਟੋਰਨ ਦਾ ਹੀ ਉਹ ਯਤਨ ਸੀ ਬੀਜੇਪੀ ਨੂੰ ਉਦੋਂ ਤੱਕ ਲੱਗਦਾ ਸੀਗਾ ਜਦ ਤੱਕ ਦਿੱਲੀ ਨਹੀਂ ਗਿਆ ਸੀ ਅੰਦੋਲਨ ਕਿ ਇਹ ਕੁਛ ਨਹੀਂ ਹੈਗਾ ਜਿੱਦਾਂ ਬਿਲਗਾ ਸਾਹਿਬ ਨੇ ਹੁਣੇ ਦੱਸਿਆ ਜਾਂ ਮੈਂ ਵੀ ਗੱਲ ਕੀਤੀ ਆ ਮੈਨੂੰ ਤਾਂ ਲੱਗਦਾ ਅਜੇ ਵੀ ਕੁਛ ਨਹੀਂ ਸਮਝਦੇ ਨਹੀਂ ਹੁਣ ਨਹੀਂ ਇੱਦਾਂ ਕਹਿ ਸਕਦੇ ਹੁਣ ਜੇ ਤੁਸੀਂ ਤਾਜ਼ਾ ਘਟਨਾਕ੍ਰਮ ਦੀ ਗੱਲ ਕਰੀਏ ਤਾਂ ਦੋ ਜਿਹੜੀਆਂ ਘਟਨਾਵਾਂ ਨੇ ਆਪਾਂ ਪਹਿਲਾਂ ਪਿਛਲੀ ਕਰ ਲਈਏ ਬਿਲਕੁਲ ਠੀਕ ਹੈ ਜੀ ਦਿੱਲੀ ਜਦ ਤੱਕ ਅੰਦੋਲਨ ਨਹੀਂ ਗਿਆ ਸੀ ਉਦੋਂ ਤੱਕ ਸੁਖਬੀਰ ਸਿੰਘ ਬਾਦਲ ਵੀ ਇਹ ਕਹਿੰਦਾ ਸੀ ਕਿ ਉਹ ਕਿਸਾਨ ਨਹੀਂ ਹੈਗੇ ਉਹ ਨਕਸਲਵਾੜੀ ਆ ਜਦੋਂ ਕਿਸਾਨ ਜਥੇਬੰਦੀਆਂ ਦੇ ਬਹੁਤ ਸਾਰੇ ਆਗੂ ਮਿਲ ਜੂਨ ਦੇ ਵਿੱਚ ਉਹਦੇ ਘਰ ਉਹਨੂੰ ਮਿਲਣ ਜਾਂਦੇ ਆ ਜੂਨ ਜੁਲਾਈ ਦੇ ਵਿੱਚ ਅਤੇ ਉੱਥੇ ਉਹਨੇ ਬਹੁਤ ਸਾਰੀ ਪੁਲਿਸ ਫੋਰਸ ਸੀ ਸਾਡੇ ਕੁਛ ਵਾਕਫਕਾਰ ਸੀ ਜਿਹੜੇ ਉੱਥੇ ਉਹਨਾਂ ਨੂੰ ਮਿਲਣ ਗਏ ਹੋਏ ਸੀ ਉੱਥੇ ਜਿਹੜੀਆਂ ਗੱਲਾਂ ਬਾਤਾਂ ਹੋਈਆਂ ਉਹਨੇ ਇਹੀ ਕਿਹਾ ਕਿ ਤੁਸੀਂ ਮੇਰੇ ਨਾਲ ਚੱਲੋ ਦਿੱਲੀ ਤੁਹਾਨੂੰ ਮੈਂ ਲੈ ਕੇ ਜਾਣਾ ਖੇਤੀਬਾੜੀ ਮੰਤਰੀ ਕੋਲ ਤੁਹਾਡੀ ਨਾਲ ਬੈਠ ਕੇ ਤਸੱਲੀ ਕਰਾਉਂਦੇ ਹਾਂ ਅਤੇ ਕੁਛ ਨਹੀਂ ਹੈਗਾ ਇਹ ਬੰਦੇ ਕਿਸਾਨ ਨਹੀਂ ਹੈਗੇ ਇਹ ਨਕਸਲਾਈਟ ਆ ਬਿਲਕੁਲ ਠੀਕ ਗੱਲ ਬਿਲਕੁਲ ਉਸ ਤੋਂ ਬਾਅਦ ਜਿਹੜੀ ਘਟਨਾ ਦੀ ਤੁਸੀਂ ਗੱਲ ਕਰਦੇ ਹਾਂ ਬੀਜੇਪੀ ਨੂੰ ਜਦੋਂ ਇੱਥੇ ਪੰਜਾਬ ਦੇ ਵਿੱਚ ਰੌਲਾ ਰੱਪਾ ਵਧਿਆ ਜਿੱਦਾਂ ਤੁਸੀਂ ਦੱਸਿਆ ਕਿ ਟੋਲ ਪਲਾਜ਼ੇ ਅਤੇ ਉਹਨਾਂ ਪਰਟੀਕੁਲਰ ਕੰਪਨੀਆਂ ਦੇ ਸਟੋਰਾਂ ਦੇ ਮੂਹਰੇ ਧਰਨੇ ਲੱਗ ਗਏ ਰੇਲ ਦੀਆਂ ਪਟੜੀਆਂ ਦੇ ਉੱਤੇ ਲੋਕ ਬੈਠ ਗਏ ਅਤੇ ਪੂਰੇ ਪੰਜਾਬ ਦੇ ਵਿੱਚ ਇੱਕੋ ਹੀ ਗੱਲ ਹੋਣ ਲੱਗ ਪਈ ਉਸ ਤੋਂ 4 ਮਹੀਨੇ ਪਹਿਲਾਂ ਤੱਕ ਕਰੋਨਾ ਕਰੋਨਾ ਹੁੰਦੀ ਸੀ ਫਿਰ ਕਰੋਨਾ ਤੋਂ ਵੀ ਵੱਡੀ ਸਮੱਸਿਆ ਅੰਦੋਲਨ ਅੰਦੋਲਨ ਹੋਣ ਲੱਗ ਗਈ ਜੀ ਅਤੇ ਇਹ ਬਹੁਤ ਸਾਰੇ ਬੰਦਿਆਂ ਲਈ ਬਹੁਤ ਪੰਜਾਬ ਦੇ ਬਹੁਤੇ ਪੰਜਾਬੀਆਂ ਲਈ ਇਹ ਅੰਦੋਲਨ ਇੱਕ ਨਵੀਂ ਗੱਲ ਸੀ ਜੀ ਤੇ ਮੇਰਾ ਖਿਆਲ ਹੈ ਇਸ ਤੋਂ ਪਹਿਲਾਂ ਕੋਈ ਅੰਦੋਲਨ ਸਾਡੇ ਇਤਿਹਾਸ ਦੇ ਵਿੱਚ ਇਦਾਂ ਹੋਇਆ ਵੀ ਨਹੀਂ ਜਿਹੜੀ ਇਹ ਜਨਰੇਸ਼ਨ ਹੈ ਮੌਜੂਦਾ ਬਿਲਕੁਲ ਇਹਨਾਂ ਨੇ ਤੇ ਮੋਰਚਿਆਂ ਦਾ ਨਾਮ ਸੁਣਿਆ ਹੋਵੇਗਾ ਇਹਨਾਂ ਪਤਾ ਵੀ ਨਹੀਂ ਹੋਣਾ ਕਿ ਮੋਰਚਾ ਕੀ ਹੁੰਦਾ ਤੇ ਅੰਦੋਲਨ ਕੀ ਹੁੰਦਾ ਬਿਲਕੁਲ ਠੀਕ ਗੱਲ ਹੈ ਜੀ ਹਾਲਾਂਕਿ ਬਰਗਾੜੀ ਵਾਲੀਆਂ ਘਟਨਾਵਾਂ ਹੋ ਚੁੱਕੀਆਂ ਸੀ ਪਰ ਉਹ ਬਹੁਤ ਇਹਦੇ ਮੁਕਾਬਲੇ ਦੇ ਵਿੱਚ ਹਾਲਾਂਕਿ ਉਹਨਾਂ ਦਾ ਪ੍ਰਭਾਵ ਬਹੁਤ ਸੀ ਪਰ ਉਹ ਹੋਰ ਤਰੀਕੇ ਦੀਆਂ ਘਟਨਾਵਾਂ ਉਹ ਹੋਰ ਤਰੀਕੇ ਦੀਆਂ ਘਟਨਾਵਾਂ ਸੀ ਧਾਰਮਿਕ ਮੁੱਦਾ ਤੇ ਜੇ 47 ਦੀ ਗੱਲ ਕਰੀਏ ਜਾਂ ਮਹਾਤਮਾ ਗਾਂਧੀ ਦੇ ਕੀਤੇ ਹੋਏ ਅੰਦੋਲਨ ਦੀ ਗੱਲ ਕਰੀਏ ਤੇ ਇਹਨੂੰ ਉਹਦੇ ਨਾਲ ਜੋੜ ਕੇ ਦੇਖਿਆ ਜਾ ਸਕਦਾ ਜੀ ਜੀ ਜੀ
ਤੇ ਫਿਰ ਉਹ ਜਿਹੜਾ ਬੀਜੇਪੀ ਦੇ ਪ੍ਰਧਾਨ ਕਿਉਂਕਿ ਜਲੰਧਰ ਤੋਂ ਪਠਾਨਕੋਟ ਸੜਕ ਤੋਂ ਰੋਜ਼ ਲੰਘਦੇ ਸੀਗੇ ਤੇ ਟਾਂਡੇ ਲਾ ਕੇ ਜਿਹੜੀ ਉਹਨਾਂ ਨਾਲ ਘਟਨਾ ਹੁੰਦੀ ਆ ਉਹ ਪ੍ਰਤੱਖਦਰਸ਼ੀਆਂ ਦਾ ਇਹ ਕਹਿਣਾ ਸੀਗਾ ਕਿ ਸ਼ੀਸ਼ਾ ਜ਼ਰੂਰ ਇੱਕ ਉੱਥੇ ਟੁੱਟਿਆ ਸੀ ਲੋਕਾਂ ਦਾ ਵਿਰੋਧ ਸੀਗਾ ਉਹਨਾਂ ਲਈ ਪਰ ਜਦੋਂ ਤੱਕ ਉਹ DSP ਆਫਿਸ ਪਹੁੰਚਦੇ ਆ ਤਾਂ ਦੂਜਾ ਸ਼ੀਸ਼ਾ ਜਿਹੜਾ ਸੀ ਉਹਨਾਂ ਨੇ ਆਪ ਹੀ ਤੋੜਿਆ ਅਜਿਹਾ ਕਿਹਾ ਜਾਂਦਾ ਹੈ ਜੀ ਅਸੀਂ ਨਾ ਤੇ ਉਹ ਪਹਿਲੀ ਘਟਨਾ ਦੇਖੀ ਹੈ ਨਾ ਦੂਜੀ ਦੇਖੀ ਹੈ ਪਰ ਗੱਲ ਇਹ ਆ ਕਿ ਜਿਹੜਾ ਜਦੋਂ ਤੁਸੀਂ ਜਸਟਿਸ ਕਰਦੇ ਆ ਜਾਂ ਤੁਸੀਂ ਜੱਜਮੈਂਟ ਕਰਦੇ ਆ ਤੁਸੀਂ ਦੋਨਾਂ ਤਿੰਨਾਂ ਧਿਰਾਂ ਦੀਆਂ ਗੱਲਾਂ ਸੁਣਦੇ ਆ ਤਾਂ ਫਿਰ ਤੁਸੀਂ ਨਤੀਜੇ ਦੇ ਨੇੜੇ ਜ਼ਰੂਰ ਪਹੁੰਚ ਜਾਂਦੇ ਆ ਕਿ ਕੀ ਹੋਇਆ ਹੋਵੇਗਾ ਤੇ ਕਿਵੇਂ ਹੋਇਆ ਹੋਵੇਗਾ ਜੀ ਜੀ ਬਿਲਕੁਲ ਸਾਹਿਬ ਹੁਣ ਅਸੀਂ ਉਸ ਸੱਦੇ ਵੱਲ ਜਾਂਦੇ ਹਾਂ ਜਦੋਂ ਕਿਸਾਨਾਂ ਨੇ ਕਹਿ ਦਿੱਤਾ ਅਤੇ ਅਸੀਂ ਦਿੱਲੀ ਜਾਣਾ ਇੱਕ ਦੋ ਦਿਨਾਂ ਵਾਸਤੇ ਅਤੇ ਉੱਥੇ ਅਸੀਂ ਜਾ ਕੇ ਧਰਨਾ ਦੇਣਾ ਅਤੇ ਫਿਰ ਅਸੀਂ ਵਾਪਸ ਮੁੜ ਆਉਣਾ ਅਤੇ ਉਸ ਬੁੱਢ ਪਾ ਕੇ ਦਿਨ ਬਾਰੇ ਦੱਸੋ ਜਦੋਂ ਮੈਂ ਮਨੋਹਰ ਲਾਲ ਖੱਟਰ ਨੇ ਕਿਹਾ ਕਿ ਇਹਨਾਂ ਨੂੰ ਜਾਣ ਨਹੀਂ ਦੇਣਾ ਜੀ ਉਸ ਤੋਂ ਪਹਿਲਾਂ ਕੁਲਦੀਪ ਜੀ ਦੋ ਘਟਨਾਵਾਂ ਜਿਹੜੀਆਂ ਅਹਿਮ ਆ ਜਿਹੜੀਆਂ ਆਪਾਂ ਇੱਥੇ ਕਰਨੀਆਂ ਜ਼ਰੂਰ ਬਣਦੀਆਂ ਜੀ ਸਭ ਨੂੰ ਪਹਿਲਾਂ ਜੇ ਕਹਿ ਦਈਏ ਵੀ ਇਸ ਅੰਦੋਲਨ ਦੀ ਤਸਵੀਰ ਕੀ ਆ ਕਿਆ ਇਸ ਅੰਦੋਲਨ ਨੇ ਜੇ ਹੁਣ 6 ਮਹੀਨੇ ਤੱਕ ਆਇਆ ਤਾਂ ਆਪਾਂ ਬੈਠ ਕੇ ਗੱਲ ਕਰ ਰਹੇ ਹਾਂ ਇਹਦੀ ਤਸਵੀਰ ਕੀ ਆ ਇਹਦਾ ਮੁੱਢ ਕਿੱਥੋਂ ਵੱਜਿਆ ਜਦੋਂ ਸਭ ਨੂੰ ਦਿੱਲੀ ਦੀ ਕਾਲ ਤੋਂ ਪਹਿਲਾਂ ਵੀ ਇੱਕ ਕਾਲ ਦਿੱਤੀ ਜਾਂਦੀ ਆ ਵੀ ਅਸੀਂ ਕਾਲੀ ਦੀਵਾਲੀ ਮਨਾਵਾਂਗੇ ਤੇ ਦੁਸਹਿਰੇ ਦੀ ਥਾਂ ਤੇ ਰਾਵਣ ਦੀ ਜਗ੍ਹਾ ਮੋਦੀ ਦੇ ਪੁਤਲੇ ਪੰਜਾਬ ਔਰ ਜੇ ਕੁਲਦੀਪ ਭਾਜੀ ਤੁਸੀਂ ਮੰਨੋ ਜਿੰਨੀ ਕੁ ਆਪਣੀ ਉਮਰ ਜਾਂ ਆਪਾਂ ਇਤਿਹਾਸ ਪੜ੍ਹਦੇ ਹਾਂ ਪਹਿਲੀ ਵਾਰੀ ਹੋਇਆ ਹੋਊਗਾ ਚਾਹੇ ਕਿ ਭਾਵੇਂ ਕਿ ਦੁਸਹਿਰਾ ਦੀਵਾਲੀ ਜ਼ਿਆਦਾਤਰ ਆਪਾਂ ਹਿੰਦੂ ਧਰਮ ਦੇ ਜਾਂ ਹਿੰਦੂ ਪਰਿਵਾਰਾਂ ਦੇ ਨਾਲ ਜੋੜ ਕੇ ਆਪਾਂ ਇਸ ਇਤਿਹਾਸ ਨੂੰ ਦੇਖਦੇ ਜੇ ਵੀ ਉਹਨਾਂ ਦਾ ਇਤਿਹਾਸ ਆ ਬਿਲਕੁਲ ਪਰ ਫਿਰ ਵੀ ਤਕਰੀਬਨ ਆਪਣਾ ਜਿੱਦਾਂ ਕਿ ਦਾ ਖਿੱਤਾ ਹੈਗਾ ਇਹ ਆਪਣੇ ਸਾਰੇ ਲੋਕ ਹੀ ਰਲ ਮਿਲ ਕੇ ਇਹ ਦੋਨੇ ਹਥਿਆਰ ਮਨਾਉਂਦੇ ਆ ਰਾਈਟ ਇਹ ਤਿਉਹਾਰ ਦੇ ਵਿੱਚ ਪਹਿਲੀ ਵਾਰੀ ਇੱਦਾਂ ਦੀ ਗੱਲ ਹੋਈ ਜਦੋਂ ਦੁਸਹਿਰੇ ਦੀ ਜਗ੍ਹਾ ਔਰ ਥਾਂ ਥਾਂ ਪੰਜਾਬ ਦੇ ਵਿੱਚ ਅਣਗਿਣਤ ਥਾਂ ਦੇ ਉੱਤੇ ਮੋਦੀ ਦੇ ਪੁਤਲੇ ਸਾੜੇ ਗਏ ਨਾਲ ਅਮਿਤ ਸ਼ਾਹ ਦੇ ਪੁਤਲੇ ਸਾੜੇ ਗਏ ਜੋਗੀ ਦੇ ਪੁਤਲੇ ਸਾੜੇ ਗਏ ਇਹ ਚੀਜ਼ ਨੇ ਉਸ ਵੇਲੇ ਇਸ ਅੰਦੋਲਨ ਦੀ ਤਸਵੀਰ ਦੱਸਦੀ ਸੀ ਮੁੱਢ ਬੰਦਾ ਵੀ ਖੜਨਾ ਕਿੱਥੇ ਜਾ ਕੇ ਆ ਉਸ ਤੋਂ ਬਾਅਦ ਦੂਜੀ ਘਟਨਾ ਇਹ ਵਾਪਰਦੀ ਆ ਵੀ ਜਦੋਂ ਇਹ ਸਰਕਾਰ ਸੀਰੀਅਸ ਨਹੀਂ ਲੈਂਦੀ ਅਤੇ ਸਾਡੇ ਕੁਛ ਸੱਦਾ ਦਿੱਤਾ ਜਾਂਦਾ ਅਫੀਸ਼ੀਅਲੀ ਪਰ ਉੱਥੇ ਗਿਆਨ ਨੂੰ ਜਦੋਂ ਕਿਸਾਨ ਲੀਡਰਾਂ ਨੂੰ ਕੋਈ ਇੱਕ ਮੰਤਰੀ ਨਹੀਂ ਭਾਰਤ ਸਰਕਾਰ ਦਾ ਮੱਥੇ ਲੱਗਾ ਸਿਰਫ ਅਫਸਰਾਂ ਨੂੰ ਕਹਿਤਾ ਇਹਨਾਂ ਨਾਲ ਬੈਠ ਕੇ ਸੈਕਟਰੀ ਲੈਵਲ ਦੇ ਲੋਕ ਸੈਕਟਰੀ ਲੈਵਲ ਦੇ ਲੋਕ ਉੱਥੋਂ ਫਿਰ ਇਹ ਦੋ ਗੱਲਾਂ ਨੇ ਨਾ ਇੱਕ ਵਾਰੀ ਇਸ ਚੀਜ਼ ਨੂੰ ਦੱਸ ਦਿੱਤਾ ਸੀਗਾ ਵੀ ਹੁਣ ਇਹਦਾ ਜਿਹੜਾ ਸੱਦਾ ਕਿੱਦਾਂ ਦਾ ਹੋਣਾ ਹੈ ਇਸ ਅੰਦੋਲਨ ਦੀ ਰੂਪਰੇਖਾ ਕਿੱਦਾਂ ਦੀ ਹੋਣੀ ਆ ਮੋਦੀ ਦੇ ਪੁਤਲੇ ਸਾੜਨ 'ਤੇ ਦੁਸਹਿਰੇ ਤੋਂ ਬਾਅਦ ਕਿਸਾਨ ਲੀਡਰਾਂ ਨੂੰ ਇਹ ਪਤਾ ਲੱਗ ਗਿਆ ਸੀ ਵੀ ਇਸ ਵੇਲੇ ਪੰਜਾਬ ਦੇ ਜਿਹੜੇ ਨੌਜਵਾਨ ਆ ਅਤੇ ਪੰਜਾਬ ਦੇ ਜਿਹੜੇ ਲੋਕ ਆ ਉਹ ਜਾਗਰਤ ਹੋ ਚੁੱਕੇ ਆ ਉਹ ਉਸ ਵੇਲੇ ਤੱਕ ਤਕਰੀਬਨ ਅੰਦੋਲਨ ਚੱਲਦੇ ਨੂੰ 3-3.5 ਮਹੀਨੇ ਦਾ ਸਮਾਂ ਤਾਂ ਨੇੜੇ ਤੇੜੇ ਹੋ ਗਿਆ ਸੀਗਾ ਰਾਈਟ ਹੋ ਗਿਆ ਸੀ ਉਸ ਵੇਲੇ ਤਸਵੀਰ ਦਾ ਪਤਾ ਚੱਲ ਗਿਆ ਸੀ ਫਿਰ ਜਦੋਂ ਇਹ ਕਾਲ ਆ ਜਾਂਦੀ ਆ ਵੀ 2 ਦਿਨ ਦੀ 26 ਤੇ 27 ਨਵੰਬਰ ਦੀ ਵੀ 26 ਤੇ 27 ਨਵੰਬਰ ਨੂੰ 2 ਦਿਨ ਲਈ ਅਸੀਂ ਜਾ ਕੇ ਪਾਰਲੀਮੈਂਟ ਹਾਊਸ ਦੇ ਜੰਤਰ ਮੰਤਰ 'ਤੇ ਜਾ ਕੇ ਅਸੀਂ ਆਪਣਾ ਧਰਨਾ ਦੇਵਾਂਗੇ ਰਾਈਟ ਜਦੋਂ ਉਹ ਕਾਲ ਆ ਜਾਂਦੀ ਆ ਤਾਂ ਫਿਰ ਉਹਦੇ ਵਿੱਚ ਤਕਰੀਬਨ ਉਸ ਵੇਲੇ ਝੋਨਾ ਸਾਂਭਿਆ ਜਾ ਰਿਹਾ ਸੀਗਾ ਅਤੇ ਕਣਕ ਬੀਜਣ ਦਾ ਜਿਹੜਾ ਸਮਾਂ ਮੁਹਰੇ ਸੀਗਾ ਸਿਆਲ ਆ ਰਿਹਾ ਸੀ ਸਿਆਲਾ ਸ਼ੁਰੂ ਹੋ ਰਿਹਾ ਸੀਗਾ ਪਰ ਤਿਆਰੀ ਭਾਵੇਂ 2 ਦਿਨ ਦੇ ਅੰਦੋਲਨ ਦੀ ਕਾਲ ਸੀਗੀ ਤਿਆਰੀ ਉਸ ਵੇਲੇ 6 ਮਹੀਨੇ ਦਾ ਕਹਿ ਕੇ ਜਥੇਬੰਦੀਆਂ ਨੇ ਕਰਾਉਣੀ ਸ਼ੁਰੂ ਕਰਤੀ ਸੀ ਜੀ ਇਹ ਵੀ ਗੱਲ ਮੰਨਣੀ ਪਊਗੀ ਵੀ ਜਿਸ ਤਰ੍ਹਾਂ ਭਾਈਚਾਰਕ ਸਾਂਝ ਉਸ ਵੇਲੇ ਦੇਖੀ ਗਈ ਆ ਚਾਹੇ ਉਹ ਘਰ ਕਿਸੇ ਹਿੰਦੂ ਦਾ ਸੀ ਚਾਹੇ ਮੁਸਲਿਮ ਭਾਈਚਾਰੇ ਦਾ ਚਾਹੇ ਦਲਿਤ ਭਾਈਚਾਰੇ ਦਾ ਚਾਹੇ ਕਿਸਾਨ ਦਾ ਸੀ ਕਿਸੇ ਕੋਲ 10 ਰੁਪਏ ਸੀ ਉਹਨਾਂ ਨੇ 10 ਦਿੱਤੇ ਕਿਸੇ ਕੋਲ 100 ਸੀ ਉਹਨੇ 100 ਦਿੱਤਾ ਆਟਾ ਦਾਲਾਂ ਪਾਣੀ ਦੀਆਂ ਬੋਟਲਾਂ ਜੋ ਵੀ ਪ੍ਰਬੰਧ ਕਿਸੇ ਨੇ ਮਤਲਬ ਪਿੰਡਾਂ ਦੇ ਵਿੱਚ ਅਗਰਾਹੀ ਹੋਈ ਵੱਧ ਚੜ੍ਹ ਕੇ ਲੋਕਾਂ ਨੇ ਹਿੱਸਾ ਪਾਇਆ ਉਹ ਪਹਿਲਾ ਜਿਹੜਾ ਰਾਸ਼ਨ ਰੱਖਿਆ ਗਿਆ ਟਰਾਲੀਆਂ ਵਿੱਚ ਉਹਦੇ ਵਿੱਚ ਵੱਡਾ ਹਿੱਸਾ ਜਿਹੜਾ ਸੀਗਾ ਉਹ ਸਾਡੇ ਲੋਕਲ ਲੋਕਾਂ ਦਾ ਸੀਗਾ ਜਦੋਂ ਉੱਧਰ ਨੂੰ ਤੁਰ ਪਏ ਆ ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਵੀ NRI ਨੇ ਕਿੰਨਾ ਇਹਦੇ ਵਿੱਚ ਆਪਣਾ ਯੋਗਦਾਨ ਕੀਤਾ ਉਹਨਾਂ ਦਾ ਐਪੀਸੋਡ ਬਾਅਦ ਸ਼ੁਰੂ ਹੁੰਦਾ ਪਰ ਸ਼ੁਰੂਆਤੀ ਦੌਰ ਦੇ ਵਿੱਚ ਜਿਹੜਾ ਸੀਗਾ ਉਹ ਕਿਸੇ ਨੇ 5,000 ਕਿਸੇ ਨੇ 2,000 ਕਿਸੇ ਨੇ 50 ਰੁਪਏ ਇੱਦਾਂ ਦੇ ਬੰਦੇ ਵੀ ਕੁਲਦੀਪ ਭਾਜੀ ਦੇਖੇ ਜਿਹੜੇ 250-300 ਰੁਪਇਆ ਦਿਹਾੜੀ ਵਾਲੇ ਸੀ ਨਾ ਉਹ ਵੀ ਤੁਰੇ ਜਾਂਦੇ ਕਹਿੰਦੇ ਆ 100 ਰੁਪਇਆ ਸਾਡਾ ਪਾ ਲਓ ਲੋਕ ਦਿਲੋਂ ਜੁੜ ਚੁੱਕੇ ਸੀ ਇਸ ਚੀਜ਼ ਨਾਲ ਪਰ ਉਸ ਵੇਲੇ ਕਹਿ ਸਕਦੇ ਵੀ ਵੱਡੀਆਂ ਬੇਵਕੂਫੀਆਂ ਸਰਕਾਰ ਦੀਆਂ ਖਾਸ ਕਰਕੇ ਹਰਿਆਣਾ ਦੀਆਂ ਹੋ ਸਕਦਾ ਕਿ 2 ਦਿਨ ਦੀ ਕਾਲ ਸੀ ਜੇ ਕੋਈ ਸ਼ੰਭੂ ਬਾਰਡਰ 'ਤੇ ਨਾ ਰੋਕਿਆ ਜਾਂਦਾ ਕਰਨਾਲ ਸੜਕਾਂ ਨਾ ਪੱਟੀਆਂ ਜਾਂਦੀਆਂ ਪਾਣੀਪਤ ਜਾ ਕੇ ਲਾਠੀ ਚਾਰਜ ਨਾ ਹੁੰਦਾ ਅਤੇ ਲੋਕ ਸਿੱਧੇ ਜਾਂਦੇ ਜਾ ਕੇ 2 ਦਿਨ ਦਾ ਪ੍ਰਦਰਸ਼ਨ ਕਰਕੇ ਵਾਪਸ ਵੀ ਆ ਸਕਦੇ ਸੀ ਕਿਉਂਕਿ ਕਾਲ 2 ਦਿਨ ਦੀ ਸੀ ਉਸ ਹਿਸਾਬ ਦੇ ਨਾਲ ਸੀਗਾ ਪਰ ਸਰਕਾਰ ਨੇ ਜਿੱਦਾਂ ਕਹਿੰਦੇ ਨਹੀਂ ਹੁੰਦੇ ਵੀ ਉਹ ਹਰਿਆਣਾ ਸਰਕਾਰ ਨੇ ਤਾਂ ਜਿਹੜਾ ਮੁਖਤ ਦਾ ਹੀ ਆਪਣੇ ਸਿਰ ਕਹਿੰਦੇ ਹੁੰਦੇ ਹਾਰ ਪਵਾ ਲਿਆ ਉਹਨਾਂ ਨੇ ਹਰਿਆਣਾ ਸਰਕਾਰ ਨੇ ਜਿਹੜਾ ਕਿਸਾਨਾਂ ਦੇ ਨਾਲ ਖਨੌਰੀ ਬਾਰਡਰ 'ਤੇ ਤਸ਼ੱਦਦ ਕੀਤਾ ਸ਼ੰਭੂ ਬਾਰਡਰ 'ਤੇ ਤਸ਼ੱਦਦ ਕੀਤਾ ਜਾਂ ਰਾਸਤੇ ਵਿੱਚ ਜਿੰਨੀ ਤੰਗੀ ਹੋਈ ਆ ਉਹਨੇ ਮੁਖਤ ਦੀ ਬਦਨਾਮੀ ਖੱਟੀ ਹੈ ਅਮਰਜੀਤ ਜੀ ਨਾਲ ਗੱਲਬਾਤ ਕਰਦਾ ਜੀ ਹੁਣ ਅਮਰਜੀਤ ਇਹਨੂੰ ਤੁਸੀਂ ਇੱਦਾਂ ਕਹਿ ਸਕਦੇ ਆ ਜਿੱਦਾਂ ਅਸੀਂ ਅਕਸਰ ਇੱਕ ਹਿੰਦੀ ਦੇ ਵਿੱਚ ਇੱਕ ਲਾਈਨ ਪੜ੍ਹਦੇ ਹਾਂ ਸ਼ਾਇਦ ਉਹ ਸੰਸਕ੍ਰਿਤ ਦੀ ਆ ਵਿਨਾਸ਼ ਕਾਲੇ ਵਿਪਰੀਤ ਬੁੱਧੀ ਜਦੋਂ ਤੁਹਾਡਾ ਸਮਾਂ ਮਾੜਾ ਆਉਂਦਾ ਤਾਂ ਉਹਦੀ ਸਭ ਤੋਂ ਪਹਿਲੀ ਨਿਸ਼ਾਨੀ ਇਹ ਹੈ ਕਿ ਤੁਹਾਡੀ ਬੁੱਧੀ ਖਰਾਬ ਹੁੰਦੀ ਹੈ ਰਾਈਟ ਜਦੋਂ ਤੁਸੀਂ ਦੱਸਿਆ ਕਿ ਬਿਲਕੁਲ 2 ਦਿਨ ਦੀ ਰਿਕੁਐਸਟ ਮੰਗੀ ਗਈ ਸੀ ਸੈਂਟਰ ਸਰਕਾਰ ਕੋਲ ਕਿ ਸਾਨੂੰ 2 ਦਿਨ ਇੱਥੇ ਪ੍ਰਦਰਸ਼ਨ ਕਰਨ ਦੀ ਇਜਾਜ਼ਤ ਦਿੱਤੀ ਜਾਵੇ ਆਪਣਾ ਵਿਰੋਧ ਦਰਜ ਕਰਾਉਣ ਦੀ ਲੋਕਤੰਤਰ ਦੇ
ਤੇ ਉਹਦੇ ਨਾਲ ਦੀ ਨਾਲ ਇਦਾਂ ਤੁਸੀਂ ਬਿਲਕੁਲ ਨਹੀਂ ਸਮਝ ਸਕਦੇ ਕਹਿ ਸਕਦੇ ਕੁਲਦੀਪ ਜੀ ਜਾਂ ਬਿਲਕਾ ਸਾਹਿਬ ਕਿ ਇਹ ਜਿਹੜਾ ਉੱਥੇ ਹਰਿਆਣੇ ਦੇ ਵਿੱਚ ਜੋ ਕੁਛ ਕੀਤਾ ਉਹ ਸਿਰਫ ਖੱਟੜ ਸਰਕਾਰ ਨੇ ਕੀਤਾ ਜੋ ਇਸ ਵੇਲੇ ਕੇਂਦਰ ਸਰਕਾਰ ਦੀਆਂ ਪਾਲਿਸੀਆਂ ਆ ਜੋ ਸੈਂਟਰ ਸਰਕਾਰ ਨੇ ਕਿਹਾ ਉਹੀ ਖੱਟੜ ਸਾਹਿਬ ਨੇ ਕੀਤਾ ਹੈ ਬਿਲਕੁਲ ਬੀਇੰਗ ਏ ਸੀਐਮ ਉਹਨਾਂ ਦੀ ਇੰਨੀ ਜ਼ਰੂਰਤ ਨਹੀਂ ਹੈਗੀ ਕਿ ਉਹ ਇਸ ਇੰਨੇ ਵੱਡੇ ਅੰਦੋਲਨ ਨੂੰ ਆਪ ਰੋਕਣ ਦੀ ਕੋਸ਼ਿਸ਼ ਕਰਦੇ ਵੈਸੇ ਜਿਹੜੀ ਉਹਨਾਂ ਨੇ ਗੱਲ ਕੀਤੀ ਬਿਲਕਾ ਸਾਹਿਬ ਮੈਂ ਉਹ ਵੀ ਕਰਨੀ ਚਾਹਾਂਗਾ ਉਹ ਕਹਿੰਦੇ ਸੀ ਦੇਖੋ ਸਿਰਜਾ ਮਾਰ ਕੇ ਜਿਵੇਂ ਉਹ ਥੋੜਾ ਜਿਹਾ ਐਕਸਪ੍ਰੈਸ਼ਨ ਇਸ ਤਰ੍ਹਾਂ ਦਾ ਰੱਖਦੇ ਐਕਸਪ੍ਰੈਸ਼ਨਲੈਸ ਫੇਸ ਆ ਉਹਨਾਂ ਦਾ ਜੀ ਦੇਖੋ ਜੇ ਕਿਸਾਨਾਂ ਦਾ ਦਿੱਲੀ ਇਸ ਤਰ੍ਹਾਂ ਕੂਚ ਕਰਨਾ ਠੀਕ ਨਹੀਂ ਬਿਲਕੁਲ ਇਹ ਭਲਾ ਉਹਨਾਂ ਨੂੰ ਕੀ ਸੰਵਿਧਾਨਕ ਤੌਰ 'ਤੇ ਕੀ ਹੱਕ ਸੀ ਇਸ ਤਰ੍ਹਾਂ ਰੋਕਣ ਦਾ ਕਿਸੇ ਨੂੰ ਉਹਨੇ ਕੀ ਕਿਸਾਨਾਂ ਕੋਲ ਤੋਪਾਂ ਫੜੀਆਂ ਹੋਈਆਂ ਸਨ ਮੇਰਾ ਖਿਆਲ ਉਹਨਾਂ ਨੂੰ ਗੱਲ ਕਰਨੀ ਵਾਜਬ ਨਹੀਂ ਸੀ ਬਣਦੀ ਜੇ ਦਿੱਲੀ ਨਹੀਂ ਜਾ ਕੇ ਕਿਸੇ ਦਾ ਸੰਵਿਧਾਨਕ ਹੱਕ ਜਾ ਕੇ ਪ੍ਰੋਟੈਸਟ ਕਰਨ ਦਾ ਤਾਂ ਫਿਰ ਹੋਰ ਕਿੱਥੇ ਕਰਨਾ ਬਿਲਕੁਲ ਜੰਗਲਾਂ ਵਿੱਚ ਨੂੰ ਭੇਜਣਾ ਕਿਤੇ ਦੇਖੋ ਜਦੋਂ ਪ੍ਰਧਾਨ ਮੰਤਰੀ ਸਾਹਿਬ ਨੇ ਇਸ ਅੰਦੋਲਨਕਾਰੀਆਂ ਨੂੰ ਅੰਦੋਲਨ ਜੀਵੀ ਕਿਹਾ ਤੇ ਫਿਰ ਸਾਰੇ ਦੁਨੀਆਂ ਨੇ ਇਹ ਗੱਲ ਕਹੀ ਕਿ ਤੁਸੀਂ ਇਹਨਾਂ ਨੂੰ ਅੰਦੋਲਨ ਜੀਵੀ ਨਹੀਂ ਕਹਿ ਰਹੇ ਤੁਸੀਂ ਗੁਜਰਾਤ ਤੋਂ ਹੋ ਤੇ ਤੁਸੀਂ ਇਸ ਮੁਲਕ ਦੀ ਨੀਂਹ ਰੱਖਣ ਵਾਲੇ ਮਹਾਤਮਾ ਗਾਂਧੀ ਦੀ ਇਨਸਲਟ ਕਰ ਰਹੇ ਜਿਹਨਾਂ ਨੇ ਅੰਦੋਲਨਾਂ ਦੇ ਸਿਰ ਤੇ ਇਸ ਇਹਨਾਂ 600 ਤੋਂ ਜ਼ਿਆਦਾ ਰਿਆਸਤਾਂ ਦੇ ਮੁਲਕ ਨੂੰ ਮੁਲਕ ਬਣਾਇਆ ਬਿਲਕੁਲ ਸਾਹਿਬ ਮੈਂ ਕਿ ਮੈਨੂੰ ਦੱਸੋ ਕਿ ਜਦੋਂ ਪੰਜਾਬ ਦੇ ਵਿੱਚ ਭੁੱਖ ਪਿਆ ਸਾਰਾ ਕੁਛ ਤੇ ਅਜੇ ਸ਼ੰਭੂ ਮੋਰਚਾ ਕ੍ਰੋਸ ਨਹੀਂ ਕੀਤਾ ਜੀ ਤੇ ਉਦੋਂ ਤੱਕ ਹਰਿਆਣਾ ਜਾਂ ਯੂਪੀ ਜਾਂ ਰਾਜਸਥਾਨ ਦੇ ਵਿੱਚ ਕੋਈ ਚਿੰਗਾੜੀ ਮਾੜੀ ਮੋਟੀ ਲੱਗੀ ਹੋਈ ਸੀ ਜਾਂ ਠੀਕ ਠਾਕ ਹੀ ਕੰਮ ਸੀ ਉਸ ਕਹਿ ਸਕਦੇ ਵੀ ਯੂਪੀ ਦਾ ਜਿਹੜਾ ਪੱਛਮੀ ਹਿੱਸਾ ਆ ਜੀ ਜਿੱਥੇ ਇੱਕ ਰਕੇਸ਼ ਟਕੈਤ ਦਾ ਜਯੰਤ ਚੌਧਰੀ ਦਾ ਜਿਹੜੇ ਜੀਤ ਸਿੰਘ ਦੇ ਸਵਰਗੀ ਜੀਤ ਸਿੰਘ ਦੇ ਲੜਕੇ ਉਹਨਾਂ ਦਾ ਜਿੱਥੇ ਇੱਕ ਪ੍ਰਭਾਵ ਸੀਗਾ ਜਾਂ ਚੌਧਰੀ ਚਰਨ ਸਿੰਘ ਵਾਲੀ ਜਿਹੜੀ ਖੇਤੀ ਵਾਲੀ ਬਿਲਟ ਆਪਾਂ ਮੰਨਦੇ ਹਾਂ ਉਹ ਉੱਥੇ ਇੰਨਾ ਜ਼ਿਆਦਾ ਪ੍ਰਭਾਵ ਨਹੀਂ ਸੀਗਾ ਪਰ ਹਰਿਆਣਾ ਜਿਹੜਾ ਸੀਗਾ ਉਹ ਲੱਗ ਰਿਹਾ ਸੀਗਾ ਵੀ ਸ਼ਾਇਦ ਰੌਲਾ 6 ਮਹੀਨੇ ਤੋਂ ਪੰਜਾਬ 'ਚ ਹੀ ਪੈ ਰਿਹਾ ਆ 3 ਮਹੀਨੇ ਤੋਂ ਪੰਜਾਬ 'ਚ ਪੈ ਰਿਹਾ ਅਤੇ ਵੀ ਹਰਿਆਣੇ 'ਚ ਹੀ ਨਹੀਂ ਪਰ ਜਿਹੜੀ ਅਸੀਂ ਅੱਖੀਂ ਦੇਖੀਏ ਉੱਥੇ ਸ਼ੰਭੂ ਬਾਰਡਰ ਤੋਂ ਔਰਲੀ ਤਸਵੀਰ ਵੀ ਅਤੇ ਪਰਲੀ ਤਸਵੀਰ ਵੀ ਅਤੇ ਜਦੋਂ ਉਹ ਨੌਜਵਾਨ ਹਰਿਆਣੇ ਦਾ ਜਦੋਂ ਬਾਰਡਰ ਕੈਨਨ ਦਾ ਜਾ ਕੇ ਮੂੰਹ ਮੋੜ ਕੇ ਛਾਲ ਮਾਰ ਕੇ ਟਰਾਲੀ ਉਹ ਸਾਰੀ ਦੁਨੀਆ ਨੇ ਦੇਖਿਆ ਉੱਥੋਂ ਇਹ ਗੱਲ ਪਤਾ ਲੱਗ ਗਈ ਆ ਵੀ ਹਰਿਆਣੇ ਵਾਲਿਆਂ ਨੂੰ ਭਾਵੇਂ ਅਸੀਂ ਇੰਨਾ ਜਾਗਰਤ ਨਹੀਂ ਸੀ ਮੰਨਿਆ ਪਰ ਹਰਿਆਣੇ ਨੇ ਸ਼ੁਰੂਆਤੀ ਦੌਰ ਦੇ ਵਿੱਚ ਜਿਹੜੇ ਨਾਕੇ ਤੋੜੇ ਆ ਨਾ ਉੱਥੇ ਪੰਜਾਬ ਦੇ ਬੰਦੇ ਨੇ ਪੰਜਾਬ ਦੇ ਅੰਦਰ ਸ਼ੰਭੂ ਨਾਕਾ ਤੋੜਿਆ ਨਾ ਉਹ ਵੀ ਅੰਬਾਲੇ ਵਾਲੀ ਸਾਈਡ ਤੋਂ ਹਰਿਆਣੇ ਵਾਲਿਆਂ ਨੂੰ ਸਪੋਰਟ ਕੀਤੀ ਆ ਮਤਲਬ ਜਿੰਨਾ ਮੂਹਰੇ ਕੁੱਟ ਖਾਧੀ ਜਿੰਨੀਆਂ ਡਾਂਗਾਂ ਪਈਆਂ ਜਿੰਨੇ ਪਰਚੇ ਪਏ ਆ ਉਹ ਹਰਿਆਣੇ ਦੇ ਕਿਸਾਨਾਂ ਅਤੇ ਹਰਿਆਣੇ ਦੇ ਨੌਜਵਾਨਾਂ 'ਤੇ ਇਹ ਚੀਜ਼ ਨੇ ਮਤਲਬ ਕਹਿ ਸਕਦੇ ਵੀ ਸਿੰਘੂ ਬਾਰਡਰ ਜਾਣ ਤੱਕ ਜੇ ਕੋਈ 100 ਡਾਂਗ ਮਾਰੀ ਹੋਵੇ ਨਾ ਤਾਂ 80 ਡਾਂਗਾਂ ਜਿਹੜੀਆਂ ਇਕੱਲੇ ਹਰਿਆਣੇ ਵਾਲਿਆਂ ਨੇ ਖਾਧੀਆਂ ਠੀਕ ਹੈ ਜੀ ਗੱਲਾਂ ਬਾਤਾਂ ਜਾਰੀ ਰੱਖਾਂਗੇ ਇੱਕ ਬ੍ਰੇਕ ਦਾ ਸਮਾਂ ਹੋ ਗਿਆ ਇਹ ਪ੍ਰੋਗਰਾਮ ਕਾਫੀ ਲੰਬਾ ਹੋ ਸਕਦਾ ਹੈ ਕੋਸ਼ਿਸ਼ ਕਰਦੇ ਹਾਂ ਕਿ ਅਗਲੇ ਹਿੱਸੇ ਵਿੱਚ ਕੁਛ ਕਵਰੇਜ ਕਰੀਏ ਅਤੇ ਫਿਰ ਆਉਣ ਵਾਲੇ ਪ੍ਰੋਗਰਾਮਾਂ ਵਿੱਚ ਇਸ ਨੂੰ ਲੰਬਾ ਖਿੱਚਾਂਗੇ ਥੋੜ੍ਹਾ ਜਿਹਾ ਅਤੇ ਜਾਣਕਾਰੀ ਆਪ ਜੀ ਤੱਕ ਸਾਂਝੇ ਕਰਦੇ ਰਹਾਂਗੇ ਪ੍ਰੋਗਰਾਮ ਦੇ ਆਖਰੀ ਹਿੱਸੇ ਦਾ ਇੰਤਜ਼ਾਰ ਕਰਦੇ ਰਹੋ ਜਲਦੀ ਹਾਜ਼ਰ ਹੁੰਦੇ ਹਾਂ ਕਿਸਾਨ ਅੰਦੋਲਨ ਦਾ ਮੁੱਢ ਅਤੇ ਭਾਰਤ ਸਰਕਾਰ ਇਹ ਆਪਸੀ ਕਸ਼ਮਕਸ਼ ਜਿਹੜੀ ਪਿਛਲੇ ਲੰਬੇ ਸਮੇਂ ਤੋਂ ਜਾਰੀ ਹੈ ਇਸ ਬਾਰੇ ਗੱਲਬਾਤ ਕਰ ਰਹੇ ਹਾਂ ਆਪਣੇ ਮਾਹਰ ਮਹਿਮਾਨਾਂ ਦੇ ਨਾਲ ਬਿਲਕੁਲ ਸਾਹਿਬ ਜੀ ਪੰਜਾਬ ਦੇ ਵਿੱਚ ਜਦੋਂ ਅੰਦੋਲਨ ਦਾ ਮੁੱਢ ਵੱਜ ਰਿਹਾ ਸੀ ਜੀ ਅਤੇ ਖਾਸ ਤੌਰ 'ਤੇ ਅਕਾਲੀ ਦਲ ਨੂੰ ਜੀ ਬੜੇ ਇੱਕ ਅਜੀਬ ਜਿਹੀ ਸਥਿਤੀ ਦੇ ਵਿੱਚ ਪਾਏ ਜੀ ਉਹਨਾਂ ਨੇ ਇੱਕ ਮਾਰਚ ਆਪਣੇ ਯੋਧਿਆਂ ਨੂੰ ਇਕੱਠੇ ਕਰਕੇ ਅਕਾਲੀ ਦਲ ਦੇ ਸਾਰੇ ਲੋਕਲ ਆਗੂਆਂ ਨੂੰ ਅਤੇ ਕਹਿੰਦੇ ਜੀ ਕਿ ਕੂਚ ਕਰੋ ਅਤੇ ਚਲੋ ਦਿੱਲੀ ਨੂੰ ਗੱਡੀਆਂ ਵੱਡੀਆਂ ਵੱਡੀਆਂ ਬ੍ਰਾਂਡ ਨੇਮ ਗੱਡੀਆਂ 25-25, 30-30 ਲੱਖ ਵਾਲੀਆਂ ਭਰ ਲਈਆਂ ਜੀ ਅਤੇ ਇਹ ਚੰਡੀਗੜ੍ਹ ਨੂੰ ਕੂਚ ਕਰਨ ਵਾਲਾ ਭਲਾ ਕੀ ਮਸਲਾ ਹੋਇਆ ਗੱਲ ਇਹ ਸੀ ਵੀ ਜਦੋਂ 14 ਸਪਤੰਬਰ ਤੋਂ ਪਹਿਲਾਂ ਤਾਂ ਬਿੱਲਾਂ ਦੇ ਜਿਹੜੇ ਗੁਣ ਗਾਈ ਗਏ ਵੀ ਬਿੱਲ ਬਹੁਤ ਵਧੀਆ ਆਇਆ ਤਾਂ ਮੋਦੀ ਵਰਗਾ ਲੀਡਰ ਨਹੀਂ ਕੋਈ ਦੇਸ਼ ਨੂੰ ਮਿਲਣਾ ਅਤੇ ਕਿਉਂਕਿ 30-34 ਸਾਲ ਦੀ ਜਾਰੀ ਸੀ ਜਿਹੜੀ ਅਕਾਲੀ ਦਲ ਦੀ ਮੇਰੇ ਖਿਆਲ 1996 ਦੇ ਨੇੜੇ ਤੀੜੇ ਦਾ ਇਹਨਾਂ ਦਾ ਸਮਝੌਤਾ ਆ ਅਤੇ ਉਹ ਜਿਹੜੀ ਜਾਰੀ ਪਗਾਉਂਦਿਆਂ ਇਹਨੇ ਇਹ ਦੇਖਿਆ ਨਹੀਂ ਵੀ ਸਾਡੇ ਪੰਜਾਬ ਦਾ ਕਿੰਨਾ ਨਾਸ ਹੋ ਗਿਆ ਅਤੇ ਇਹ ਕਿਸਾਨੀ ਦੇ ਬਿੱਲ ਜਿਹੜੇ ਆਉਣ ਵਾਲੇ ਆ ਇਹਨਾਂ ਨੇ ਕਿਸਾਨੀ ਦਾ ਕਿੰਨਾ ਘਾਣ ਕਰਨਾ ਹੈ ਉਹ ਜਦੋਂ ਫਿਰ ਇੱਕਦਮ 14 ਸਪਤੰਬਰ ਤੋਂ ਬਾਅਦ ਯੂ ਟਰਨ ਮਾਰਿਆ ਫਿਰ ਜਾਣਾ ਤਾਂ ਦਿੱਲੀ ਵੱਲ ਨੂੰ ਸੀਗਾ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਇੱਧਰੋਂ ਗੱਡੀਆਂ ਤੋਰੀਆਂ ਅਤੇ ਸਿੱਧੀਆਂ ਚੰਡੀਗੜ੍ਹ ਨੂੰ ਪਾ ਲਈਆਂ ਉਹ ਫਿਰ ਕਹਿੰਦੇ ਨਹੀਂ ਹੁੰਦੇ ਸਿਆਣੇ ਵੀ ਇੱਕ ਸੀ ਗੰਬਲੀ ਇੱਕ ਪੈ ਗਈ ਸਿਵਿਆਂ ਦੇ ਰਾਹ ਅਤੇ ਉਹ ਫਿਰ ਉਸ ਕਹਾਵਤ ਨੂੰ ਸੱਚ ਕਰਦੇ ਕਰਦੇ ਫਿਰ ਉਹ ਕਹਿੰਦੇ ਨਹੀਂ ਹੁੰਦੇ ਵੀ ਉਹ ਸ਼ਰਮਾ ਡੁੱਲੀ ਦਾਲ ਕਹਿੰਦੇ ਭੁੰਨੇ ਬਹਿ ਕੇ ਖਾਈਦਾ ਹੈ ਨਾ ਇਸ ਕਰਕੇ ਇਹ ਸਮੇਂ ਸਮੇਂ ਦੇ ਨਾਲ ਆਪਣੇ ਜਿਹੜੇ ਪੈਂਤਰੇ ਬਦਲੇ ਆ ਅੱਜ ਉਹੀ ਚੀਜ਼ਾਂ ਹਜੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੀ ਬੈਠੀਆਂ ਹੋਈਆਂ ਜੀ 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 ਔਰ ਸਭ ਨੂੰ ਵੱਡੀ ਕੁਲਦੀਪ ਭਾਅ ਜੀ ਮੈਂ ਇੱਕ ਤੁਹਾਨੂੰ ਇਸ ਗੱਲ ਦੀ ਖਾਸ ਕਰਕੇ ਖੱਬੇ ਪੱਖੀ ਧਿਰਾਂ ਨੂੰ ਵਧਾਈ ਦੇਣੀ ਚਾਹੁੰਦਾ ਜੀ ਜਿਨ੍ਹਾਂ ਦਾ ਅੱਜ ਤੱਕ ਮੇਰੇ ਖਿਆਲ ਜੇ ਪੈਨ ਲੈ ਗਏ ਆਪ ਵੀ ਲਿਖਣ ਲੱਗਣੇ ਇਹਨਾਂ ਨੂੰ ਆਪ ਨੂੰ ਨਹੀਂ ਪਤਾ ਵੀ ਸਾਡੇ ਕਿੰਨੇ ਕੁ ਧੜੇ ਹੋ ਗਏ ਸਾਨੂੰ ਕਿੰਨੀਆਂ ਗਰੁੱਪ ਬਣ ਗਏ ਰਾਈਟ ਪਰ ਇਸ ਮਸਲੇ 'ਤੇ ਆਣ ਕੇ ਜਿਹੜਾ ਕਿਸਾਨੀ ਮੁੱਦੇ 'ਤੇ ਆਣ ਕੇ ਚਾਹੇ ਪੰਜਾਬ ਦੇ ਵਿੱਚ 5-6 ਧਿਰਾਂ ਜਿਹੜੀਆਂ ਇਸ ਵੇਲੇ ਖੱਬੇ ਪੱਖੀ ਆ ਰਹੀਆਂ ਸਰਗਰਮੀ ਨਾਲ
पिछले लंबे समय तो काम कर दी। इन का एक ही हों भी जो तो जिन्ने चर विचार रलते ठीक है, नहीं रले तो चक के दूजी पार्टी बन जाती है ना, जिसे हजे तक यही मतलब यही कारण इन्हों का यही रहा है भी आने वाले समय तो जो हाशिए तो पश्चिम बंगाल की आप देख लिया पिछले जा रहे हैं, पर इस अंदोलन लिए उन्होंने शाबाशी देनी बनती है। सब नो पहला तो जो कट्ठे हुए लोगों ने शुक्र किया भी तुम तो कट्ठे हो कि उन्होंने फिर हौली हौली करके बाकी भी जो 27-28 कट्ठे कर लै सारे तो ये चीज़ा सारिया हुई अंदोलन जो जोड़ के हजे तक बैठिया आ हजे तक तो कहते होंगे सब अच्छा आने वाले समय से देखते की करते अमृत जी जी। मुख विरोधी धुर जी है धिर है पंजाब आम आदमी पार्टी है जी, हालांकि उन्होंने इन्ने अप एंड डाउन समा देखा इतों तक भी कि उन्होंने अपने विधायक जोड़े से इन्नी बारी प्रधान उन्होंने बदली कर दते जी कि उन्होंने कोई हिसाब किताब नहीं रहा जिम्मे बड़गा साहब दस रहे सन तो उन्होंने की कहोजा रोल रहा इस किसानी अंदोलन किसानों की मंगा प्रति ज अपनी गलबात करते रहे तो सुनी किसी ने की होया कि जो मैनू समझ लगता जो मेरी बुद्धि के अनुसार आना लंबा तजर्बा नहीं राजनीति का ना ही उन्होंने इस गल की समझ सी कि इस अंदोलन सूँ करना की चाहिए राइट। हालांकि उन्होंने जो रोल से बहुत माड़ा नहीं रहा पर वो जिन्ना रोल निभा सकते सी उन्ना निभाउण दे विच ना कामयाब रहे। इदां ना कहो जी तो देखो उन्हां दा अंदोलन दे विचों तो उपजी पार्टी आ नहीं मैं सारे वाले बिल्कुल तुहाडी गल ठीक है जी, जी। पर इस अंदोलन दे विचों जिन्ना कुछ कर सकते सी उन्ना नहीं कीता उन्ना नहीं कीता जिदा इन्हां ने दस्या जिदा तुसीं गल कीती कि श्रोमणी अकाली दल ने अपना कूच कढ लिया ते कांग्रेस जी सी सोफे ला लिया उन्होंने ट्रैक्टर से कर गए तो इन्होंने उत्थे जिथे कित बड़िया कंपनियां से उ कलक मलन चल गया आम आदमी पार्टी वाले लोगों जुड़न की कोशिश लोगों दंगा नाल लैके चलन की कोशिश किसी ने नहीं की जी। जे मुख विरोधी धिर से तो इन्हों चाहिए सत्थे कि अपने पार्टी के निशान छड़ के उन्होंने MLA कहें कि उस स्टेज पर जाके भावें पुंजे बह जाओ जिथे भी कित किसान बैठे से चाहे वह टोल प्लाजा से चाहे वह रेल की पटड़ी से चाहे वह इन्हां कंपनियां दे दफ्तर सी उत्थे उन्हां लोकां दे विच शमूलियत करदे असी अक्सर जाणदे आ पिंडां दे विच जदों किते साडे मौत हो जांदी आ चाहे असी उन्हां नाल ना भी बोलदे होईए तद भी असी जाके उस दरी ते बैठदे जरूर बिल्कुल ते इन्हां इन्हां पार्टियां दी चाहे ABC XYZ जिन्नियां भी पोलिटिकल पार्टियां इन्हां दा पंजाब दे लोकां नाल तां कोई रेड़का नहीं सी जी। जे किसानां ने इन्हां नूं इस अंदोलन की शुरुआत तो लैके हुण तक किसी भी पोलिटिकल धिर नूं माड़ा नहीं कहा BJP नूं छड़ के जी ते इन्हां ने किसानां दा पल्ला कदों फड़िया राइट सिर्फ बयान देण तों इलावा राइट। जे दूसरी गल करिए जिद्दां बिलगा जी हुणे गल करदे सीगे कि BJP ने इस अंदोलन नूं गंभीरता नाल नहीं लिया तो इन्हां ने गल कीती आ इस अंदोलन की तस्वीर की तो इहनूं तुसीं इस अंदोलन की तस्वीर ना कह के पंजाब की तस्वीर भी कह सकते। BJP इत्थे सिर्फ और सिर्फ छोटी छोटे भरा की हैसियत रही है श्रोमणी अकाली दल तो उन्होंने ज जिहड़ी BJP की हुण लीडरशिप आ भरा तो उन्होंने वड्डे दी भी मत मार ली मैनूं लगदा वड्डे दी मत चलो समय के नाल कह सकते हैं तुसीं इदां हो गया जी। या इदां कह लैंदे आ कि महाभारत दे विच जिहड़ा सारी कहानी का मुड़ के अंत यही आउंदा कि युधिष्ठिर ने जो कुछ भी किया पुत्र मोह च किया पुत्र मोह च। BJP की जो असीं गल करदे आ तो वह इतने छोटी धिर बन के अकाली दल दे नाल राज तक करदी रही पर पंजाब दी तस्वीर नूं उह समझ नहीं सके ठीक। 7 साल भी असी इस अंदोलन दा साल भी मनाउने आ ते असी 7 साल दी गल भी करदे आ मोदी साहब दी उस तों पहलां उन्हां ने 12-13 साल शायद गुजरात दे विच मुख्यमंत्री भी रहे हो तीजी टर्म सी उन्हां दी जदों उन्हां नूं फिर छड्ड के इधर आए आ उन्हां ने उन्हां दा जिहड़ा एटीट्यूड आ उन्हां दा जिहड़ा हंकार आ उन्हां दी जिहड़ी डील डॉल आ उह इदां दी आ कि मैं ते मैं कि जो मैं करदा उही ठीक आ ते उन्हां नाल होई वी इदां ही आ दंगे करा के भी वह ठीक मुख्यमंत्री रहे जी। नोटबंदी लागू करके भी वह ठीक प्रधानमंत्री रहे राइट। GST लागू करके भी वह ठीक प्रधानमंत्री रहे ठीक। 3 तलाक तोड़ के एक धर्म के मसले च दखल दे के भी वह ठीक प्रधानमंत्री रहे ठीक। ते असाम दे विच जिहड़ा CAA दा कानून पास करके NRC ते CAA नूं पास करके भी ओह ठीक प्रधानमंत्री रहे। मैं इहो तुहानूं पुछणा चाहांगा एक छोटा जिहा सवाल आ थोड़ा जिहा किसानी अंदोलन तों थोड़ा जिहा हट के पर अकाली दल नाल संबंधित जरूर है जी। अकाली दल ने किसानी मुद्दे ते आ के राजनीतिक जोड़ तोड़ लाते हुए अपना नाता भाजपा के नालों तोड़ लिया तो भरे मन के नाल अस्तीफा जिहड़ा सी बीबा जी ने सौंप दिता बिल्कुल जी। पर इस तो पहला जिन्ने भी मुद्दे तुसी कणाए ने जी कि अकाली दल नूं अज ओह सवाल किया जाए कि इन्हां मुद्दियां ते की ओह भाजपा नूं उदों सपोर्ट करते सन ते हुण भी करते ने। जे ये पार्टियां जे ये राजनीतिक पार्टियां सही मैनेज लोक हित दियां पार्टियां होण ते कल्ला किसानी अंदोलन नहीं हैगा हिंदुस्तान दे विच इन्नियां समस्यावां रोज़ नवां अंदोलन खड़ा हो सकदा
ਇਹ ਉਹੀ ਮੋਦੀ ਸਾਹਿਬ ਆ ਜਿਹੜੇ ਪ੍ਰਧਾਨ ਮੰਤਰੀ ਦੀ ਉਮਰ ਨਾਲ ਪੈਟਰੋਲ ਦੀ ਕੀਮਤ ਗਿਣਦੇ ਸੀ ਇਹਨੇ ਨਾ ਕਰਾਓ ਲੋਕਾਂ ਨੇ ਕੰਮ ਵੀ ਕਰਨਾ ਕੋਈ ਨਹੀਂ ਗੱਲ ਤੇ ਦੇਖੋ ਬਿਲਕੁਲ ਠੀਕ ਗੱਲ ਤੁਹਾਡੀ ਕੰਮ ਤਾਂ ਲੋਕਾਂ ਨੇ ਕਰਨੇ ਆ ਇੱਕ ਫਿਲਮ ਆਈ ਸੀ ਅਨੁਪਮ ਖੇਰ ਦੀ ਵੈਡਨਸਡੇ ਜਿਹਦੇ 'ਚ ਉਹ ਅੱਤਵਾਦੀਆਂ ਨਾਲ ਅਤੇ ਬੰਬ ਬਣਾਉਣ ਦੀ ਘਟਨਾ ਦਾ ਜ਼ਿਕਰ ਕਰਦਾ ਉਹ ਕਹਿੰਦਾ ਆਮ ਇਨਸਾਨ ਦਾ ਕੰਮ ਅੱਤਵਾਦ ਨਾਲ ਲੜਨ ਦਾ ਜਾਂ ਬੰਬ ਬਣਾਉਣ ਦਾ ਨਹੀਂ ਹੈਗਾ ਆਮ ਇਨਸਾਨ ਤਾਂ ਘਰੋਂ ਉੱਠਦਾ ਆ ਰੋਟੀ ਕਮਾਉਣ ਲਈ ਜਾਂਦਾ ਆ ਕਮਾ ਕੇ ਵਾਪਸ ਆਉਂਦਾ ਅਤੇ ਚੈਨ ਦੀ ਜ਼ਿੰਦਗੀ ਜੀਣੀ ਚਾਹੁੰਦਾ ਪਰ ਇਹ ਸਰਕਾਰਾਂ ਅਤੇ ਇਹ ਸਿਸਟਮ ਲੋਕਾਂ ਨੂੰ ਮਜਬੂਰ ਕਰਦਾ ਕਿ ਉਹ 6-6 ਮਹੀਨੇ ਜਾ ਕੇ ਉੱਥੇ ਬੈਠਣ ਅਤੇ ਇਹਨਾਂ ਦੀਆਂ ਜਿਸ ਕੰਮ ਲਈ ਅਸੀਂ ਸਰਕਾਰਾਂ ਚੁਣਦੇ ਹਾਂ ਉਹ ਲੜਾਈਆਂ ਵੀ ਆਮ ਲੋਕ ਲੜਨ ਬੀਜੇਪੀ ਇਸ ਗੱਲ ਦੇ ਵਿੱਚ ਬਿਲਕੁਲ ਫੇਲ ਹੋਈ ਆ ਉਹਨਾਂ ਦਾ ਧਿਆਨ ਇਸ ਗੱਲ ਦੇ ਵਿੱਚ ਸੀਗਾ ਕਿ ਅਸੀਂ ਜੋ ਕੁਛ ਵੀ ਕੀਤਾ ਲੋਕ ਸਾਡੇ ਮੂਹਰੇ ਨਹੀਂ ਬੋਲੇ ਅਤੇ ਹੁਣ ਵੀ ਕਿਸੇ ਨੂੰ ਨਹੀਂ ਬੋਲੂਗੇ ਪਰ ਉਹ ਪੰਜਾਬ ਦੀ ਜਿਹੜੀ ਸਿਸਟਮ ਸੀ ਜਿਹੜੀ ਪੰਜਾਬ ਦੀ ਤਸੀਰ ਸੀ ਉਹਨੂੰ ਸਮਝਣ ਦੇ ਵਿੱਚ ਬਿਲਕੁਲ ਫੇਲ ਹੋਏ ਠੀਕ ਹੈ ਇਹ 'ਚ ਕੁਲਦੀਪ ਜੀ ਮੈਂ ਗੱਲ ਜੋੜਨੀ ਚਾਹੁੰਦਾ ਸ਼ਰਮਾ ਜੀ ਦੇ ਵੀ ਇੱਕ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਰਿਹਾ ਆ ਵੀ ਹਮੇਸ਼ਾ ਹੀ ਉਹ ਸੂਬਿਆਂ ਦੇ ਜਾਂ ਪ੍ਰਾਂਤਾਂ ਦੀ ਲੜਾਈ ਨੂੰ ਮੂਹਰੇ ਹੋ ਕੇ ਲੜਦੇ ਰਹੇ ਆ ਵੀ ਖੁਦ ਮੁਖਤਿਆਰੀ ਜਿਹੜੀ ਆ ਪ੍ਰਾਂਤਾਂ ਦੀ ਹੋਣੀ ਚਾਹੀਦੀ ਆ ਜਿਹੜੇ ਕੁਛ ਮਹਿਕਮੇ ਨੂੰ ਛੱਡ ਕੇ ਬਾਕੀ ਸਾਰੇ ਅਧਿਕਾਰ ਜਿਹੜੇ ਆ ਉਹ ਪ੍ਰਾਂਤਾਂ ਦੇ ਹੋਣੇ ਚਾਹੀਦੇ ਸ਼੍ਰੋਮਣੀ ਅਕਾਲੀ ਦਲ ਦਾ ਜਦੋਂ ਹੁਣ ਦਾ ਜਿਹੜਾ ਪਿਛਲਾ ਇਤਿਹਾਸ ਦੇਖਿਆ ਜਾਣਾ ਨਾ ਉੱਥੇ ਸਾਰੀਆਂ ਚੀਜ਼ਾਂ ਗਿਣੀਆਂ ਜਾਣੀਆਂ CAA ਵਾਲੀ ਤੇ ਵੀ ਜਦੋਂ ਅਕਾਲੀ ਦਲ ਦੰਦਾਂ ਥੱਲੇ ਬਿਲਕੁਲ ਸਾਹਿਬ ਦੋ ਗੱਲਾਂ ਬਣ ਜਾਣੀਆਂ ਹੁਣ ਇਹ ਜਿਹੜੀ ਤੁਸੀਂ ਗੱਲ ਕਹਿ ਰਹੇ ਆ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਆ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਇਤਿਹਾਸ ਨਹੀਂ ਹੈਗਾ ਤੇ ਜਦੋਂ ਜੰਮੂ ਕਸ਼ਮੀਰ ਵਾਲੀ ਗੱਲ ਹੁੰਦੀ ਆ ਮੈਂ ਕਹਿੰਦਾ ਭਾਰਤ ਦੀ ਕੋਈ ਪਾਰਟੀ ਬੋਲਦੀ ਨਾ ਬੋਲਦੀ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਆਈਡੀਓਲੋਜੀ ਸੀ ਸ਼੍ਰੋਮਣੀ ਅਕਾਲੀ ਦਲ ਦਾ ਗਿਆਨੀ ਕਰਤਾਰ ਸਿੰਘ ਤੋਂ ਲੈ ਕੇ ਜੇ ਪਿਛਲਾ ਆਪਾਂ ਸੰਤ ਫਤਿਹ ਸਿੰਘ ਵਾਲਾ ਇਤਿਹਾਸ ਦੇਖਦੇ ਹਾਂ ਅਤੇ ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਨੂੰ ਕਸ਼ਮੀਰੀਆਂ ਦੇ ਹੱਕ ਵਿੱਚ ਆਵਾਜ਼ ਉਠਾਉਣੀ ਚਾਹੀਦੀ ਸੀ ਕੋਈ ਇੱਦਾਂ ਦਾ ਦੁਨੀਆਂ ਦਾ ਕਾਨੂੰਨ ਨਹੀਂ ਹੈਗਾ ਵੀ ਜਿੱਥੇ ਇੱਕ ਬੰਦੇ ਮਗਰ ਤਿੰਨ ਤੁਸੀਂ ਆਰਮੀਆਂ ਵਾਲੇ ਖੜ੍ਹੇ ਕਰਕੇ ਅਤੇ ਤੁਸੀਂ 18-19 ਮਹੀਨੇ ਤੁਸੀਂ ਉੱਥੇ ਦਾ ਇੰਟਰਨੈੱਟ ਬੰਦ ਰੱਖੋ ਉੱਥੇ ਦੀਆਂ ਸੇਵਾਵਾਂ ਬੰਦ ਰੱਖੋ ਲੋਕਾਂ ਨੂੰ ਘਰਾਂ ਵਿੱਚ ਤਾੜ ਕੇ ਤੁਸੀਂ ਇਹ ਫੈਸਲਾ ਲਵੋ ਠੀਕ ਆ ਬਹੁਤ ਭਾਰਤ ਦਾ ਖਿੱਤਾ ਕਹਿੰਦਾ ਹੋਊਗਾ ਵੀ ਮੋਦੀ ਇੱਕ ਮੋਦੀ ਹੈ ਤਾਂ ਮੈਂ ਕਹਿੰਦਾ ਮੋਦੀ ਕਰ ਸਕਦਾ ਸੀ ਕੰਮ ਪਰ ਇਹ ਤਰੀਕੇ ਨਹੀਂ ਸੀਗੇ ਜਿੱਦਾਂ ਦੇ ਹਾਲਾਤ ਸਾਡੇ ਲਈ 84 'ਚ ਬਣੇ ਸੀਗੇ ਇੱਦਾਂ ਦੇ ਹਾਲਾਤ ਇਸ ਵੇਲੇ ਜੰਮੂ ਕਸ਼ਮੀਰ ਦੇ ਬਣਾ ਕੇ ਉਹ ਸੂਬੇ ਨੂੰ ਤੋੜਿਆ ਗਿਆ ਨਾ ਸ਼੍ਰੋਮਣੀ ਅਕਾਲੀ ਦਲ ਨੂੰ ਉਦਣ ਵੀ ਬੋਲਣਾ ਚਾਹੀਦਾ ਸੀ ਸ਼੍ਰੋਮਣੀ ਅਕਾਲੀ ਦਲ ਨੂੰ ਜਦੋਂ ਵੀ ਕਿਸੇ ਰਾਜਾਂ ਦੇ ਅਧਿਕਾਰਾਂ ਦੀ ਗੱਲ ਆਉਂਦੀ ਆ ਤਾਂ ਸਭ ਨੂੰ ਪਹਿਲਾਂ ਗਿਣਤੀ 'ਚ ਰੱਖਿਆ ਜਾਂਦਾ ਸੀ ਵੀ ਸ਼੍ਰੋਮਣੀ ਅਕਾਲੀ ਦਲ ਬੋਲੂਗਾ ਪਰ ਜਿੱਦਾਂ ਹੁਣ ਸ਼ਰਮਾ ਜੀ ਕਹਿੰਦੇ ਉਹ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਤਾਂ ਸੀਗਾ ਪਰ ਇਹ ਬਾਦਲ ਦਲ ਦਾ ਇਤਿਹਾਸ ਨਹੀਂ ਸੀਗਾ ਅਸੀਂ ਹੁਣ ਕਿਸਾਨਾਂ ਵੱਲ ਹੀ ਮੁੜਦੇ ਹਾਂ ਜੀ ਛੱਡੀਏ ਜੀ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਉਹਨਾਂ ਨੂੰ ਸੋਚਣ ਵਾਲੇ ਬੜੇ ਥਿੰਕ ਟੈਂਕ ਉਹਨਾਂ ਕੋਲ ਨੇ ਅਤੇ 7-8 ਮਹੀਨੇ ਉਹਨਾਂ ਕੋਲ ਹੈਗੇ ਨੇ ਜੀ ਇਲੈਕਸ਼ਨ ਵਾਸਤੇ ਬਿਲਕੁਲ ਅਸੀਂ ਗੱਲ ਕਰਦੇ ਹਾਂ ਕਿਸਾਨੀ ਜਥੇਬੰਦੀਆਂ ਦੀ ਜੀ ਅਸੀਂ ਬਾਰਡਰ ਤੋਂ ਉਰੇ ਉਰੇ ਜੇ ਰਹਿੰਦੇ ਹਾਂ ਹਰਿਆਣਾ ਦਾ ਬਾਰਡਰ ਨਹੀਂ ਕ੍ਰੋਸ ਕਰਦੇ ਜੀ ਇਹ ਦੱਸੋ ਕਿ ਕਿਹੜੀਆਂ ਜਥੇਬੰਦੀਆਂ ਉਸ ਵੇਲੇ ਤੱਕ ਪ੍ਰਮੁੱਖ ਜਿਹੜੀਆਂ ਅਸੀਂ ਬਣ ਚੁੱਕੀਆਂ ਸਨ ਕਿਸਾਨ ਜਥੇਬੰਦੀਆਂ ਜਿਹਨਾਂ ਨੇ ਲੋਕਾਂ ਦੇ ਵਿੱਚ ਪੈਠ ਬਣਾ ਲਈ ਸੀ ਇਹ ਕੁਲਦੀਪ ਜੀ ਜੇ ਆਪਾਂ ਦੇਖੀਏ ਨਾ ਪੰਜਾਬ ਭਾਰਤ ਤੋਂ ਆਪਾਂ ਖੱਬੇ ਪੱਖੀਆਂ 'ਤੇ ਗੱਲ ਕਰਦੇ ਹਾਂ ਉਹਨਾਂ ਦਾ ਜੀਵਨੀ ਜਿੱਦਾਂ ਧਰਨੇ ਜਾਰੇ ਵਾਲਾ ਨਾਰੇ ਵਾਲਾ ਹੁੰਦਾ ਅਤੇ ਇਹ ਵੀ ਗੱਲ ਮੰਨੀ ਜਾਂਦੀ ਆ ਵੀ ਜਿੰਨਾ ਸਿਰੜ ਦੇ ਨਾਲ ਉਹ ਕਿਸੇ ਧਰਨੇ ਨੂੰ ਪਗਾ ਸਕਦੇ ਆ ਇਹ ਦੂਜੀਆਂ ਪਾਰਟੀਆਂ ਦੇ ਵਿੱਚ ਉੱਦਾਂ ਦੇ ਵਰਕਰ ਸਿਰੜੀ ਹੈ ਨਹੀਂ ਗੇ ਚਾਹੇ ਕਾਮਰੇਡ ਥੋੜ੍ਹੇ ਹੋਣ ਪਰ ਜਿੱਥੇ ਖੜ੍ਹ ਜਾਂਦੇ ਅਤੇ ਉਹ ਲਤੜਾ ਕੇ ਖੜ੍ਹ ਜਾਂਦੇ ਆ ਉਸ ਤੋਂ ਬਾਅਦ ਜਦੋਂ ਵੱਡੇ ਜਥੇਬੰਦੀ ਕਰਦੀਆਂ ਗੱਦੀ ਗੱਲ ਕਰਦੇ ਹਾਂ ਜੇ ਮਾਲਵਾ ਬੈਲਟ ਲਈ ਜਾਵੇ ਮਾਲਵਾ ਬੈਲਟ ਦੇ ਵਿੱਚ ਜਹੇਦਾਰ ਉਗਰਾਹਾਂ ਜੀ ਜਿਹੜੇ ਆ ਜੋਗਿੰਦਰ ਸਿੰਘ ਉਗਰਾਹਾਂ ਜੀ ਹੁਣ ਤੱਕ ਦਾ ਜਿੰਨਾ ਅਸੀਂ ਦਿੱਲੀ ਨੂੰ ਕਵਰ ਕੀਤਾ ਸੀ ਟਿਗਰੀ ਬਾਰਡਰ ਵੀ ਕਵਰ ਕੀਤਾ ਅਤੇ ਇਸ ਅੰਦੋਲਨ ਨੂੰ ਦੇਖਦੇ ਦੇਖਦੇ 8-9 ਮਹੀਨੇ ਦਾ ਸਮਾਂ ਤਕਰੀਬਨ ਸਾਨੂੰ ਹੋ ਗਿਆ ਪਰ ਜਿੰਨੀ ਵੈਲ ਡਿਸਿਪਲਡ ਉਹਦੀ ਜਥੇਬੰਦੀ ਦੇਖੀ ਗਈ ਆ ਇਸ ਵੇਲੇ ਜੇ ਸਾਰੇ ਜਥੇਬੰਦੀਆਂ ਦਾ ਕੇਡਰ ਇੱਕ ਪਾਸੇ ਕਰ ਲਈਏ ਤਾਂ ਜੋਗਿੰਦਰ ਸਿੰਘ ਉਗਰਾਹਾਂ ਦੀ ਆਪਾਂ ਸਾਈਡ 'ਤੇ ਇੱਕ ਕਰ ਲਈਏ ਨਾ ਅਤੇ ਉਹ ਜਥੇਬੰਦੀ ਵੱਲ ਇੰਨਾ ਪ੍ਰਭਾਵ ਰੱਖਦੀ ਆ ਕਿ ਪੂਰੀ ਜਿਹੜੀ ਪਟਿਆਲਾ ਤੋਂ ਲੈ ਕੇ ਬਰਨਾਲਾ ਸੰਗਰੂਰ ਮਾਨਸਾ ਬਠਿੰਡੇ ਤੱਕ ਫਿਰੋਜ਼ਪੁਰ ਤੱਕ ਉਹ ਜਥੇਬੰਦੀ ਦਾ ਕੋਈ ਜਵਾਬ ਨਹੀਂ ਗਾ ਜਿੰਨੇ ਡਿਸਿਪਲਨ ਉਹਨਾਂ ਦੇ ਵਰਕਰ ਆ ਜਿੰਨੇ ਡਿਸਿਪਲਨ ਉਹਨਾਂ ਦੀਆਂ ਬੀਬੀਆਂ ਆ ਅਤੇ ਜਿੰਨਾ ਵੱਡੀ ਗਿਣਤੀ ਦੇ ਵਿੱਚ ਬੀਬੀਆਂ ਆ ਮੇਰਾ ਖਿਆਲ ਆ ਪੂਰੇ ਪੰਜਾਬ ਦੀ ਆਪਾਂ ਇਹ ਕਿਸਾਨੀ ਘੋਲ ਨੂੰ ਇਕੱਠਾ ਕਰ ਲਈਏ ਨਾ ਜਿੰਨਾ ਵੱਡਾ ਬੀਬੀਆਂ ਦਾ ਕੇਡਰ ਜਹੇਦਾਰ ਉਗਰਾਹਾਂ ਕੋਲ ਆ ਉਹ ਕਿਸੇ ਜਥੇਬੰਦੀ ਕੋਲ ਵੀ ਹੈ ਨਹੀਂ ਗਾ ਠੀਕ ਹੈ ਜੀ ਇਹ ਗੱਲਬਾਤ ਇਸੇ ਤਰ੍ਹਾਂ ਜਾਰੀ ਰੱਖਾਂਗੇ ਆਉਣ ਵਾਲੇ ਪ੍ਰੋਗਰਾਮਾਂ ਵਿੱਚ ਅੱਜ ਦੇ ਪ੍ਰੋਗਰਾਮ ਦਾ ਸਮਾਂ ਖਤਮ ਹੋ ਚੁੱਕਾ ਹੈ ਆਉਣ ਵਾਲੇ ਪ੍ਰੋਗਰਾਮਾਂ ਵਿੱਚ ਦਿੱਲੀ ਮੋਰਚਾ ਸੰਯੁਕਤ ਕਿਸਾਨ ਮੋਰਚਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਇਹ ਸਾਰੀਆਂ ਗੱਲਾਂ ਬਾਤਾਂ ਸਰਕਾਰ ਦੇ ਨਾਲ ਮੀਟਿੰਗਾਂ ਗੋਹਾ ਟਰਾਲੀ ਕਾਂਡ ਅਤੇ ਕਿਸ ਕਿਸਮ ਦੀਆਂ ਮਜਬੂਰੀਆਂ ਅਤੇ ਤੰਗੀਆਂ ਤੁਰਸ਼ੀਆਂ ਝੱਲਣੀਆਂ ਪਈਆਂ ਨੇ ਅਤੇ ਜਾਨਾਂ ਵੀ ਪਾਉਣੀਆਂ ਪਈਆਂ ਨੇ ਇਮੋਸ਼ਨਲ ਹੋ ਕੇ ਕਈਆਂ ਨੇ ਆਤਮ ਹੱਤਿਆਵਾਂ ਵੀ ਕੀਤੀਆਂ ਇਹ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਹਨ ਅਸੀਂ ਕਰਾਂਗੇ ਆਉਣ ਵਾਲੇ ਪ੍ਰੋਗਰਾਮਾਂ ਵਿੱਚ ਅੱਜ ਦੇ ਪ੍ਰੋਗਰਾਮ ਦਾ ਸਮਾਂ ਇੱਥੇ ਖਤਮ ਹੁੰਦਾ ਇਜਾਜ਼ਤ ਦਿਓ ਸਤਿ ਸ਼੍ਰੀ ਅਕਾਲ ਜੀ